फिर बाढ़ जी दे नाल कर दिया जी गल अगली गलबात ते खबरां जड़ियां कर दिया जी शुरू साडे नाल जुड़ चुके ने जी स्वागत है बाढ़ साहब जनपद देसी रेडियो ते अज दियां खबरां दे विच शुक्रिया मेहरबानी अमन जी रेडियो जनपद देसी दे श्रोतियां नूं प्यार ते सत्कार करी सति श्री अकाल प्रोग्राम नूं स्पॉन्सर कर रहे ने सरदार अमृतपाल सिंह निहाल कैलिफोर्निया यूएस जी ਬਾਟ ਸਾਹਿਬ ਕੈਪਟਨ ਸਰਕਾਰ ਦੇ 100 ਦਿਨ ਜਿਹੜੇ ਬੀਤ ਚੁੱਕੇ ਨੇ ਜੀ ਸਰਕਾਰ ਬਣੀ ਨੂੰ ਹੋ ਗਏ ਨੇ ਜੀ ਕੀ ਕਾਰਗੁਜ਼ਾਰੀਆਂ ਰਹੀਆਂ ਕੀ ਉਹਨਾਂ ਦੇ ਸਾਰੇ ਕੰਮ ਕਰ ਰਹੇ ਉਹਨਾਂ ਬਾਰੇ ਜ਼ਰੂਰ ਸਾਡੇ ਸਰੋਤਿਆਂ ਨੂੰ ਦੱਸੋ ਅਮਨ ਜੀ ਵੈਸੇ ਕਿਸੇ ਵੀ ਸਰਕਾਰ ਦਾ ਕੋਈ ਮੁਲਾਂਕਣ ਕਰਨਾ ਹੋਵੇ ਮਾੜਾ ਮੋਟਾ ਕੋਈ ਤੱਕੜੀ ਦੇ ਵਿੱਚ ਉਹਨੂੰ ਤੋਲ ਕੇ ਵੇਖਣਾ ਹੋਵੇ ਕਿ ਕੰਮ ਕਿੰਨੇ ਕੁ ਚੰਗੇ ਕਿੰਨੇ ਕੁ ਮਾੜੇ ਜੀ ਲੋਕਾਂ ਦੀਆਂ ਉਮੀਦਾਂ ਦੇ ਉੱਤੇ ਸਰਕਾਰ ਕਿੰਨੀ ਕੁ ਖਰੀ ਉਤਰੀ ਹੈ ਕਿੰਨੀ ਕੁ ਖੋਟੀ ਨਿਕਲੀ ਹੈ ਉਹਦੇ ਲਈ 100 ਦਿਨ ਦਾ ਅਰਸਾ ਬਹੁਤ ਘੱਟ ਹੈ ਜੀ 100 ਦਿਨਾਂ ਦੇ ਵਿੱਚ ਤਾਂ ਬੰਦੇ ਨੂੰ ਪਤਾ ਹੀ ਲੱਗਦਾ ਕਿ ਭਾਈ ਆਪਾਂ ਘਰ ਦੇ ਵਿੱਚ ਸਮਾਨ ਕਿੱਥੇ ਕਿੱਥੇ ਪਿਆ ਉਹਦੇ ਤੋਂ ਬਾਅਦ ਫਿਰ ਉਹਨੂੰ ਆਪ ਆਪਣੇ ਹਿਸਾਬ ਦੇ ਨਾਲ ਸੈੱਟ ਵੈੱਟ ਕਰਨਾ ਹੁੰਦਾ ਜੀ ਪਰ ਇਹ 100 ਦਿਨ ਦਾ ਮੁਲਾਂਕਣ ਕਰਨਾ ਕਦੇ ਕਦੇ ਇਸ ਲਈ ਵੀ ਜ਼ਰੂਰੀ ਹੋ ਜਾਂਦਾ ਕਿਉਂਕਿ ਜਦੋਂ ਸਾਡੇ ਸਿਆਸਤਦਾਨ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਲੋਕਾਂ ਦੇ ਨਾਲ ਵਾਅਦੇ ਕਰਦੇ ਆ ਤੇ ਉਹਨਾਂ ਵਾਅਦਿਆਂ ਦੇ ਵਿੱਚ 100 ਦਿਨ ਤਾਂ ਬਹੁਤ ਦੂਰ ਦੀ ਗੱਲ ਆ ਉਹ 30-30 ਦਿਨਾਂ ਦਾ ਵਾਅਦਾ ਕਰਦੇ ਆ ਜੀ ਉਹ 10-10 ਦਿਨਾਂ ਦਾ ਵਾਅਦਾ ਕਰਦੇ ਆ ਕਈ ਸਿਆਸਤਦਾਨ ਤਾਂ ਪੰਜਾਬ ਚ ਇੱਦਾਂ ਦੇ ਹੈਗੇ ਜਿਹੜੇ 24 ਘੰਟੇ ਦਾ ਵਾਅਦਾ ਕਰਦੇ ਆ ਕਿ ਮੈਨੂੰ ਬਣਾ ਦਿਓ ਮੈਂ ਤਾਂ ਨੇਰੀਆਂ ਲਿਆ ਦੂੰ 24 ਘੰਟਿਆਂ ਚ ਬਿਲਕੁਲ ਜੀ ਇਸ ਕਰਕੇ 100 ਦਿਨ ਜਿਹੜੇ ਕੈਪਟਨ ਅਮਰਿੰਦਰ ਸਿੰਘ ਹੋਰਾਂ ਦੀ ਸਰਕਾਰ ਦੇ ਆ ਉਹਦੇ ਵਿੱਚੋਂ ਕੁਝ ਸੰਕੇਤ ਮਿਲੇ ਨੇ ਕੁਝ ਨਵੀਆਂ ਸਿਆਸੀ ਤੌਰ ਤੇ ਸਰਗਰਮੀਆਂ ਜਿਹੜੀਆਂ ਹੋ ਸਕਦੀਆਂ ਨੇ ਉਹਨਾਂ ਦੀ ਨੀਂਹ ਜਿਹੜੀ ਹੈ ਉਹ ਪੰਜਾਬ ਦੇ ਵਿੱਚ ਰੱਖੀ ਜਾ ਰਹੀ ਹੈ ਜੀ ਹੁਣ ਕੈਪਟਨ ਅਮਰਿੰਦਰ ਸਿੰਘ ਹੋਰਾਂ ਦੀ ਸਰਕਾਰ ਦੇ ਪਹਿਲੇ 100 ਦਿਨਾਂ ਦੇ ਵਿੱਚ ਬੜਾ ਕੁਝ ਵੇਖਣ ਨੂੰ ਮਿਲਿਆ ਕੁਝ ਮੰਤਰੀ ਬੜੇ ਤੇਜ਼ ਰਫ਼ਤਾਰ ਦੇ ਵਿੱਚ ਨੇ ਕੁਝ ਮੰਤਰੀ ਹੌਲੀ ਹੌਲੀ ਆਪੋ ਆਪਣੇ ਵਿਭਾਗ ਦਾ ਕੰਮ ਜਿਹੜਾ ਆਪਣੇ ਹਿਸਾਬ ਦੇ ਨਾਲ ਕਰ ਰਹੇ ਨੇ ਜੀ ਵਿਰੋਧੀ ਧਿਰਾਂ ਦੇ ਵਿੱਚੋਂ ਕੁਝ ਇੱਕ ਲੀਡਰ ਜਿਹੜੇ ਅਜੇ ਤੱਕ ਪੈਰਾਂ ਫੇਰੀ ਨਹੀਂ ਹੋ ਸਕੇ ਕਈ ਲੀਡਰਾਂ ਨੂੰ ਲੱਗਦਾ ਕਿ ਭਾਈ ਮੌਕਾ ਹੀ ਇਹੀ ਹੈ ਅੱਜ ਵਿਰੋਧੀ ਧਿਰ ਦੇ ਵਿੱਚ ਜਾਂ ਕੱਲ੍ਹ ਸੱਤਾਧਾਰੀ ਧਿਰ ਦੇ ਵਿੱਚ ਤਾਂ ਹੋਵਾਂਗੇ ਜੇ ਪਹਿਲੇ ਦਿਨ ਤੋਂ ਸਰਕਾਰ ਦਾ ਕੰਮ ਖੜੀਏ ਜਾ ਕੇ ਬਿਲਕੁਲ ਹੁਣ ਕੈਪਟਨ ਅਮਰਿੰਦਰ ਸਿੰਘ ਹੋਰਾਂ ਦੀ ਸਰਕਾਰ ਦੇ ਜਿਹੜੇ 100 ਦਿਨ ਮੁਕੰਮਲ ਹੋਏ ਨੇ ਇਹਨਾਂ 100 ਦਿਨਾਂ ਦੇ ਉੱਤੇ ਜੇ ਆਪਾਂ ਮੋਟੀ ਮੋਟੀ ਨਜ਼ਰ ਮਾਰੀਏ ਤਾਂ ਕੈਪਟਨ ਸਾਹਿਬ ਦੀ ਸਰਕਾਰ ਦੋ ਮੁੱਦਿਆਂ ਦੇ ਉੱਤੇ ਸਭ ਤੋਂ ਵੱਧ ਧਿਆਨ ਦਿੰਦੀ ਨਜ਼ਰ ਆਈ ਹੈ ਜੀ ਇੱਕ ਰੇਤੇ ਦੀਆਂ ਖੱਡਾਂ ਦੇ ਮੁੱਦੇ ਤੇ ਜੀ ਤੇ ਦੂਸਰਾ ਕਿਸਾਨਾਂ ਦੇ ਕਰਜ਼ੇ ਦੇ ਮੁੱਦੇ ਤੇ ਬਿਲਕੁਲ ਇਹਨਾਂ ਦੇ ਵਿੱਚੋਂ ਇੱਕ ਤਾਂ ਵਾਅਦਾ ਕੀਤਾ ਸੀ ਕਿਸਾਨਾਂ ਦੇ ਕਰਜ਼ੇ ਦਾ ਆਪ ਕੈਪਟਨ ਅਮਰਿੰਦਰ ਸਿੰਘ ਹੋਰਾਂ ਨੇ ਜੀ ਦੂਸਰਾ ਜਿਹੜਾ ਰੇਤੇ ਦੀਆਂ ਖੱਡਾਂ ਦਾ ਰੌਲਾ ਗੌਲਾ ਪੈ ਗਿਆ ਧਿਆਨ ਦੇਣਾ ਪੈ ਗਿਆ ਉਹ ਅਸਲ ਦੇ ਵਿੱਚ ਇੱਕ ਮੰਤਰੀ ਦੇ ਉੱਤੇ ਲੱਗੇ ਦੋਸ਼ਾਂ ਦੇ ਕਰਕੇ ਹੋਇਆ ਜੀ ਹੁਣ ਸੂਬੇ ਦਾ ਪਹਿਲਾ ਬਜਟ ਵੀ ਉਹਨਾਂ ਦੀ ਸਰਕਾਰ ਨੇ ਪੇਸ਼ ਕਰ ਦਿੱਤਾ 100 ਦਿਨਾਂ ਦੇ ਵਿੱਚ ਵਿੱਚ ਜੀ ਇਹਦੇ ਤੋਂ ਵੀ ਪਤਾ ਲੱਗ ਗਿਆ ਕਿ ਭਾਈ ਸੂਬੇ ਦੀ ਜਿਹੜੀ ਪਤੀਲੀ ਹੈ ਉਹਦੇ ਵਿੱਚ ਸਬਜ਼ੀ ਭਾਜੀ ਨਾਂ ਦੀ ਚੀਜ਼ ਕੋਈ ਨਹੀਂ ਬਸ ਅਸੀਂ ਖਾਲੀ ਪਤੀਲੀ ਦੇ ਵਿੱਚ ਹੀ ਕੜਛੀਆਂ ਮਾਰੀ ਜਾਂਦੇ ਆ ਨਿਕਲਣਾ ਨੁਕਲਣਾ ਵਿੱਚੋਂ ਕੁਛ ਨਹੀਂ ਬਿਲਕੁਲ ਹੁਣ 100 ਦਿਨਾਂ ਦੇ ਲੇਖੇ ਜੋਖੇ ਦੇ ਵਿੱਚੋਂ ਅਮਨ ਜੀ ਜਿਹੜੀ ਸਭ ਤੋਂ ਵੱਡੀ ਗੱਲ ਨਿਕਲ ਕੇ ਸਾਹਮਣੇ ਆਉਂਦੀ ਹੈ ਕਿ ਕੈਪਟਨ ਸਾਹਿਬ ਦੀ ਸਰਕਾਰ ਦਾ ਜਿਹੜਾ ਪਹਿਲਾ ਹਾਂਫੀ ਕਦਮ ਪੰਜਾਬ ਦੇ ਕੁਝ ਇੱਕ ਲੋਕਾਂ ਨੂੰ ਲੱਗਾ ਸੀ ਉਹ ਸੀ ਲਾਲ ਬੱਤੀ ਕਲਚਰ ਵੀਆਈਪੀ ਕਲਚਰ ਦੇ ਉੱਤੇ ਰੋਕ ਜੀ ਕਿਉਂਕਿ ਕੈਪਟਨ ਅਮਰਿੰਦਰ ਸਿੰਘ ਹੋਰਾਂ ਨੇ ਜਿਸ ਢੰਗ ਦੇ ਨਾਲ ਪਹਿਲ ਦੇ ਆਧਾਰ ਦੇ ਉੱਤੇ ਮੰਤਰੀਆਂ ਤੇ ਵਿਧਾਇਕਾਂ ਦੇ ਵਿਰੋਧ ਦੇ ਬਾਵਜੂਦ ਵੀ ਵੀਆਈਪੀ ਕਲਚਰ ਨੂੰ ਖਤਮ ਕਰਨ ਦਾ ਐਲਾਨ ਕੀਤਾ ਸੀ ਉਹਦਾ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਦੇ ਉੱਤੇ ਹਾਂ ਪੱਖੀ ਪ੍ਰਭਾਵ ਪਿਆ ਲੋਕਾਂ ਨੂੰ ਲੱਗਾ ਸੀ ਕਿ ਭਾਈ ਐਸੀ ਕੈਪਟਨ ਅਮਰਿੰਦਰ ਸਿੰਘ ਉਹ ਕੈਪਟਨ ਨੇ ਜਿਹੜਾ ਕੈਪਟਨ ਖੁੰਡਾ ਖੜਕਾ ਖੜਕਾ ਕੇ ਸਾਰੇ ਪੰਜਾਬ ਦੇ ਵਿੱਚ ਜਿਹੜਾ ਲੋਕਾਂ ਨੂੰ ਹੋਕਾ ਦਿੰਦਾ ਫਿਰਦਾ ਸੀ ਐਸੀ ਨਵਾਂ ਕੈਪਟਨ ਅਮਰਿੰਦਰ ਸਿੰਘ ਹੈ ਤੇ ਠੀਕ ਤਰੀਕੇ ਦੇ ਨਾਲ ਅੱਗੇ ਵਧੂ ਜੀ ਇਹ ਜਿਹੜਾ ਲਾਲ ਬੱਤੀ ਕਲਚਰ ਤੇ ਵੀਆਈਪੀ ਕਲਚਰ ਦੇ ਉੱਤੇ ਰੋਕ ਲਾਉਣ ਦੀ ਕੋਸ਼ਿਸ਼ ਕੀਤੀ ਸੀ ਉਹਦੇ ਨਾਲ ਇੱਕ ਤਾਂ ਲੋਕਾਂ ਦੇ ਵਿੱਚ ਚਰਚਾ ਚੱਲੀ ਤੇ ਦੂਜਾ ਆਮ ਆਦਮੀ ਪਾਰਟੀ ਦੇ ਇੱਕ ਬਹੁਤ ਵੱਡੇ ਹਥਿਆਰ ਦੀ ਘਾਟ ਵੀ ਹੋਈ ਜੀ ਪਰ ਇਹਦੇ ਤੋਂ ਬਾਅਦ ਕਈ ਮੁੱਦੇ ਐਸੇ ਆਏ ਜਿਹਦੇ ਕਰਕੇ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਦੇ ਸਾਹਮਣੇ ਚੁਣੌਤੀਆਂ ਵੀ ਆਈਆਂ ਜੀ ਕਈ ਕਮਿਸ਼ਨ ਬਣਾ ਕੇ ਵੱਖ ਵੱਖ ਮੁੱਦਿਆਂ ਦੇ ਉੱਤੇ ਇੱਕ ਪਾਈ ਜਾਂਚ ਕਰੋ ਜੀ ਉਹਨਾਂ ਕਮਿਸ਼ਨਾਂ ਦੇ ਬਾਰੇ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦੇ ਬਹੁਤੇ ਲੀਡਰਾਂ ਨੇ ਇਹ ਕਹਿਣਾ ਸ਼ੁਰੂ ਕਰ ਦਿੱਤਾ ਕਿ ਭਾਈ ਇਹ ਕਮਿਸ਼ਨ ਲੋਕਾਂ ਨੂੰ ਇਨਸਾਫ ਦੇਣ ਦੇ ਲਈ ਘੱਟ ਜੀ ਤੇ ਸਾਡੇ ਉੱਤੇ ਪਰਚੇ ਦਰਜ ਕਰਨ ਦੇ ਲਈ ਬਦਲਾਖੋਰੀ ਦੇ ਤਹਿਤ ਸਿਆਸੀ ਤੌਰ ਤੇ ਵੱਧ ਗਠਿਤ ਕੀਤੇ ਗਏ ਆ ਜੀ ਲੋਕਾਂ ਦੇ ਵਿੱਚ ਵਿਚਿੱਤਰ ਪੈਦਾ ਹੋ ਗਈ ਕਿ ਭਾਈ ਅਕਾਲੀ ਭਾਜਪਾ ਵਾਲੇ ਸੱਚ ਕਹਿੰਦੇ ਆ ਜਾਂ ਕੈਪਟਨ ਅਮਰਿੰਦਰ ਸਿੰਘ ਹੋਰਾਂ ਨੇ ਇਹ ਜਿਹੜੇ ਕਮਿਸ਼ਨ ਬਣਾਏ ਨੇ ਸੱਚੀ ਉਹਨਾਂ ਨੇ ਚੰਗੀ ਨੀਅਤ ਦੇ ਨਾਲ ਬਣਾਏ ਆ ਬਿਲਕੁਲ ਇਹਦੇ ਨਾਲ ਨਾਲ ਅਗਲਾ ਰੌਲਾ ਜਿਹੜਾ ਪੈ ਗਿਆ ਉਹ ਪੈ ਗਿਆ ਸੀ ਪਹਿਲਵਾਨ ਸਤਵਿੰਦਰ ਪਾਲ ਮੰਡੀ ਬੋਰਡ ਵਾਲਾ ਤੇ ਇੰਸਪੈਕਟਰ ਰਹਿ ਚੁੱਕੇ ਇੰਦਰਜੀਤ ਦੀ ਗ੍ਰਿਫਤਾਰੀ ਨਾਲ
जी क्योंकि शुरुआती कुछ एक दिनों के लग्या कि कैप्टन साहब की सरकार शायद पिछली सरकार मोटी मोटी कमाई करने वाले अधिकारियों के खिलाफ किसी तरह की कोई कार्रवाई करेगी नहीं पर मंडी बोर्ड के पहलवान सुरेंद्र पाल से बर्खास्त किए जा चुके इंस्पैक्टर इंद्रजीत की गिरफ्तारी जी है इन्हों दोवों ने एक बार फिर पंजाब के लोगों के चर्चा चलाती कि एडजी कैप्टन अमरिंदर सिंह ने काम तो उ करने हैं जिहड़े 2002 तो लैके 2007 तक किए पर पिछली बारी काम बाद च करते रौला पहला पा लेंगे एडजी हो सकता है कि रौला बाद च पवे तो उस काम पहला कर दें भावी कर्जा माफी का मुद्दा जरा बहुत वड्डा अजे तक भी रेड़के वाला मुद्दा है पर कैप्टन अमरिंदर सिंह ने पंजाब की विधानसभा चोण ऐलान किया उन्होंने हुण उस ऐलान के उत्ते खरा उतरन की कोशिश करते हैं भावे पूरा कर्जा तो नहीं माफ किया जिन्ना का आख्या कि आड़तियां शाहूकार भी कर देंगे बैंकों से सोसायटिया का भी कर देंगे पर कितना कितने सोसायटिया का जोड़ा फसली कर्जा है वो उत्ते लीक फेरन के लिए पहलकदमी जी कैप्टन अमरिंदर सिंह ने की है गल आखण किसी तरह की कोई हिचकिचाहट नहीं कि कर्जा माफी का ऐलान पहले ही बजट करके कैप्टन अमरिंदर सिंह ने श्रोमणी अकाली दल बादल आम आदमी पार्टी के हथों एक बहुत मुद्दा वड्डा मुद्दा जोड़ा वो खो के दोनों पार्टियां नूं सियासी तौर पर निहत्थे कर दिता है हुण कर्जे माफ किन्ने क होंदे है किसान संतुष्ट किन्ने क होंदे है वो अपने आप दे विच एक वक्री गल है क्योंकि कैप्टन अमरिंदर सिंह होरां वल्लों कर्जा माफ करन दा ऐलान करन तों बाद भी लगातार पंजाब दे विच जिहड़ियां किसान खुदकुशियां होई जांदियां क्योंकि 32-32 लाख रुपया 40-40 लाख रुपया किसानों के सिर कर्जा है किसी के सिर 16 लाख किसी के सिर 20 लाख से 2-2 लाख रुपया कर्जा जे माफ हो भी गया तो पंजाब के बहुते किसानों लगता है कि भाई साडे कर्जे वाले मसले के विच तां पौणी भी नहीं कट्टी जाणी कैप्टन अमरिंदर सिंह का यह ऐलान बहुत सारे किसानों नूं अजे तक ढारस देने के कामयाब नहीं हो सकिया उधर नाल दी नाल स्मार्टफोन जिहड़े ने उन्हां दे लई बजट दे विच प्रबंध कर दिता कुछ एक नौजवान खुश ने झूठे मुकदमे जिहड़े पिछले समय दे विच होण दे दोष लगे सी कमिशन बनाता कांग्रेसी खुश ने इहदे नाल नाल कैप्टन अमरिंदर सिंह जिहड़े ने उन्होंने कुछ एक होर मुद्दियां दे उत्ते भी सरगर्मी करके पंजाब दे लोकां नूं इस गल दा अहसास कराउण दी कोशिश कीती है कि भाई साडी सरकार जिहड़ी है वह वादे पूरे करने की दिशा के वल अगे बढ़ रही है जी। पर इहदा मतलब यह नहीं कि कैप्टन अमरिंदर सिंह होर की सूची के अमन जी सारा कुछ हां पक्ष लिखा गया जी अध्यापकों दीआं बदलियां के मुद्दे के उत्ते जिन्हें दोष पंजाब की सिक्ख्या मंत्री बीबी अरुणा चौधरी से लगे कि भाई सिक्ख्या नीति कागजात कुछ होर है पर सिफारशिया दीआं बदलियां हो ही जांदियां अध्यापकों दीआं बदलियां जिहड़ियां वो पता नहीं किहड़े ढंग दे नाल होंदियां ना डिमांड दसी जांदी है ना खाली स्टेशन दसे जांदे बस लिस्टां अंदर खाते आई जांदियां करके भी कैप्टन अमरिंदर सिंह होरां दी सरकार नूं पंजाब दे लोकां दे विच जाके कुछ एक सवालों का सामना करना पिया जी। दूसरे पासे राणा गुरजीत सिंह दे खानसामे ते उन्हां दी शुगर मिल दे विच कदे जिहड़े कर्मचारी रह चुके कुछ एक लोगों के उत्ते करोड़ों रुपये दीआं रीतां दीआं खड्डां लैण दे जिहड़े दोष लगे उन्हें भी कितना ना कितने कैप्टन साहब की सरकार ने 100 दे विचों 40 दिन जिहड़ा उह वक्त पाई रख्या हुण सिंह पिंड की शामलात जमीन का मसला सामने आ गया जी। सुखपाल सिंह खहरा कहिंदे कि पहिया वेख लो निजमां नूं अखों परोखे करके सुखपाल जिहड़े राणा गुरजीत सिंह होरी ने उन्होंने अपने टब्बर के नां दे उत्ते जमीनां करा लईआं रौला वह भी पै गया उहदे तों बाद जिस तरीके साबका मुख संसदी सकत्तर विरसा सिंह बलटोआ हुसरा ने प्रैस कानफ्रेंस सद के पत्रकार भाईचारे के सामने आके दोष ला दिते खेमकरन विधानसभा हल्के के MLA सुखपाल सिंह भुल्लर दे उत्ते कि भाई अपने नजदीकी बंदियां तो बुढ़ापा पेंशन का अद्धा हिस्सा मंगता है मंगता या नहीं मंगता एक वक्री गल है पर सरकार बनने के पहले 100 दिनों के अमन जी जब एक सबका विधायक अपने हल्के के मौजूदा विधायक दिया जिस मीडिया दिया ऑडियो रिकॉर्डिंग जनतक करके इस तरीके का दोष लाता तो किसी ना किसी लोगों के मन के चर्चा जी है वो चलती उस मुद्दे के उत्ते जरूर है ये KPS गिल होर की श्रद्धांजलि KPS गिल होर विधानसभा चेते करना यह सारे मुद्दे वह ने जिन्हों मुद्दों के उत्ते कैप्टन अमरिंदर सिंह गलत ने या सही ने एक वक्री गल है पर श्रोमणी अकाली दल के कोल एक बहुत बड़ा हथियार आ गया जिस हथियार के दम के उत्ते श्रोमणी अकाली दल कैप्टन साहब की सरकार रगड़न फिरदा जी। ये विधानसभा आम आदमी पार्टी की विधायक का पगड़ा लिखण है वह भी कांग्रेस पार्टी के लिए चंगा नहीं रहा हालांकि नवजोत सिंह सिद्धू का वख-वख शहरों के विच जाके अपनी चंगी जड़ी है लतीफेबाजी वाली भाषण कला के नाल लोगों के विच विचरना पंजाब के लोग उस गल दे विच रुचि ले रहे हैं
ਮਨਪ੍ਰੀਤ ਬਾਦਲ ਦੀ ਕਾਰਗੁਜ਼ਾਰੀ ਤੋਂ ਵੀ ਹਾਲ ਦੀ ਘੜੀ ਪੰਜਾਬ ਦੇ ਲੋਕ ਕੁਝ ਹੱਦ ਤੱਕ ਆਸਬੰਧ ਜਾਪਦੇ ਨੇ ਪਰ ਬਹੁਤੇ ਥਾਵਾਂ ਦੇ ਉੱਤੇ ਥਾਣਿਆਂ ਦੇ ਵਿੱਚ ਹੋਈਆਂ ਨਿਯੁਕਤੀਆਂ ਦੇ ਮੁੱਦੇ ਤੇ ਜਿਸ ਤਰੀਕੇ ਕਾਂਗਰਸ ਪਾਰਟੀ ਦੇ ਕੁਝ ਆਪਣੇ ਵਿਧਾਇਕ ਅੱਗ ਬਗੂਲੇ ਹੋਏ ਕੁਝ ਇੱਕ ਮੰਤਰੀਆਂ ਦੇ ਅਫਸਰਾਂ ਨੇ ਨਾ ਮੰਨੀ ਇਹ ਸਾਰੀਆਂ ਚੀਜ਼ਾਂ ਦੇ ਕਰਕੇ ਪੰਜਾਬ ਦੀ ਮੌਜੂਦਾ ਸਰਕਾਰ ਦਾ ਅਕਸ ਜਿਹੜਾ ਉਹ ਪੰਜਾਬ ਦੇ ਲੋਕਾਂ ਦੇ ਵਿੱਚ ਕੋਈ ਬਹੁਤਾ ਵਧੀਆ ਜਿਹੜਾ ਉਹ ਨਹੀਂ ਗਿਆ। ਨਾਲ ਦੀ ਨਾਲ ਮੰਡੀਆਂ ਦੇ ਵਿੱਚ ਜਿੱਥੋਂ ਸਮੇਂ ਸਿਰ ਐਤਕੀ ਕਣਕ ਚੁੱਕੀ ਗਈ ਹੈ ਬਹੁਤੇ ਕਿਸਾਨਾਂ ਨੂੰ ਸਮੇਂ ਸਿਰ ਪੈਸੇ ਮਿਲੇ ਆ ਉਹਦੇ ਕਰਕੇ ਪੰਜਾਬ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਦੀ ਪਿੱਠ ਵੀ ਥਾਪੜੀ ਗਈ ਹੈ ਪਰ ਉੱਥੇ ਨਾਲ ਦੀ ਨਾਲ ਧੜਾ ਧੜ ਕੁਝ ਸਿੱਖ ਨੌਜਵਾਨਾਂ ਦੀਆਂ ਜਿਹੜੀਆਂ ਗ੍ਰਿਫਤਾਰੀਆਂ ਕੈਪਟਨ ਸਾਹਿਬ ਦੀ ਸਰਕਾਰ ਦੇ ਪਹਿਲੇ 100 ਦਿਨਾਂ ਦੇ ਵਿੱਚ ਪੰਜਾਬ ਸੂਬੇ ਦੇ ਅੰਦਰ ਹੋਈਆਂ ਉਹਦੇ ਨਾਲ ਕਿਤੇ ਨਾ ਕਿਤੇ ਜਿਹੜੀ ਉਹ ਵਿਚਿੱਤੀ ਵੀ ਵਧੀ ਹੈ ਚਿੰਤਾ ਤੇ ਸ਼ੱਕ ਵੀ ਪਾਈ ਜਾ ਰਹੀ ਹੈ। ਰੇਤੇ ਦੀਆਂ ਕੀਮਤਾਂ ਅਜੇ ਤੱਕ ਵੀ ਅਮਨ ਜੀ ਅਸਮਾਨੇ ਚੜੀਆਂ ਹੋਈਆਂ ਨੇ ਇਹਦੇ ਨਾਲ ਨਾਲ ਕਿਸਾਨ ਜਿਹੜੇ ਅਜੇ ਤੱਕ ਵੀ ਖੁਦਕੁਸ਼ੀਆਂ ਕਰ ਰਹੇ ਨੇ ਇਹ ਦੋਵੇਂ ਚੀਜ਼ਾਂ ਬਹੁਤ ਵੱਡੀ ਚੁਣੌਤੀ ਜਿਹੜੀ ਕੈਪਟਨ ਸਾਹਿਬ ਦੀ ਸਰਕਾਰ ਦੇ ਲਈ ਪਹਿਲੇ 100 ਦਿਨਾਂ ਦੇ ਵਿੱਚ ਰਹੀਆਂ। ਇਹਦੇ ਨਾਲ ਨਾਲ 4 ਸ਼ਹਿਰਾਂ ਦੀਆਂ ਨਿਗਮ ਚੋਣਾਂ ਤੇ 29 ਸ਼ਹਿਰਾਂ ਦੀਆਂ ਕੌਂਸਲ ਤੇ ਨਗਰ ਪੰਚਾਇਤ ਚੋਣਾਂ ਉਹ ਕੈਪਟਨ ਸਾਹਿਬ ਦੀ ਸਰਕਾਰ ਦੀ ਪਹਿਲੀ ਪ੍ਰੀਖਿਆ ਹੋਣਗੀਆਂ ਤੇ ਕੁੱਲ ਮਿਲਾ ਕੇ ਪਹਿਲੇ 100 ਦਿਨਾਂ ਦੇ ਵਿੱਚ ਕੈਪਟਨ ਸਾਹਿਬ ਦੀ ਸਰਕਾਰ ਭਾਵੇਂ ਆਪਣੇ ਦਮ ਦੇ ਉੱਤੇ ਅੱਗੇ ਵਧਦੀ ਨਜ਼ਰ ਆਈ ਹੈ ਪਰ ਫਿਰ ਵੀ ਚੁਣੌਤੀਆਂ ਦਾ ਪਹਾੜ ਜੇ ਆਪਾਂ ਵੇਖੀਏ ਤਾਂ ਕੋਈ ਬਹੁਤਾ ਛੋਟਾ ਉਹਨਾਂ ਦੇ ਸਾਹਮਣੇ ਨਹੀਂ ਖੜਾ। ਬਿਲਕੁਲ ਜੀ, ਤੇ ਕਾਂਗਰਸ ਅਕਾਲੀਆਂ ਦੀ ਗੱਲ ਕਰਦੇ ਆਂ ਤੇ ਕਾਂਗਰਸ ਦੀ ਕਤਾਰਬੰਦੀ ਤੇ ਅਕਾਲੀਆਂ ਦਾ ਇਹ ਪੰਥਕ ਮੁੱਦਾ ਬਣ ਚੁੱਕਿਆ, ਇਹ ਕੀ ਖਬਰ ਹੈ ਜੀ? ਅਮਨ ਜੀ ਦੇਖੋ ਪੰਜਾਬ ਦੀ ਰਾਜਨੀਤੀ ਜਿਹੜੀ ਬਾਕੀ ਸਾਰੇ ਭਾਰਤ ਦੀ ਰਾਜਨੀਤੀ ਤੋਂ ਅੱਡ ਚੱਲਦੀ ਰਹੀ ਹੈ ਜੀ, ਕਿਉਂਕਿ ਬਾਕੀ ਸਾਰੇ ਭਾਰਤ ਦੇ ਵਿੱਚ ਪੰਥਕ ਮੁੱਦੇ ਬਹੁਤ ਘੱਟ ਨੇ। ਕੋਈ ਵਿਰਲਾ ਟਾਵਾਂ ਹੀ ਸੂਬਾ ਹੈ ਜਿੱਥੇ ਕਿ ਧਾਰਮਿਕ ਮੁੱਦੇ ਨੂੰ ਏਡੀ ਵੱਡੀ ਸਿਆਸੀ ਰੰਗਤ ਦੇ ਕੇ ਜਿਹੜਾ ਉਹ ਅੱਗੇ ਪਿੱਛੇ ਨੂੰ ਲਿਆਇਆ ਜਾਂਦਾ। ਬਿਲਕੁਲ, ਹੁਣ ਹਾਲਾਤ ਨੇ ਕਿ ਪੰਜਾਬ ਦੀ ਰਾਜਨੀਤੀ ਜਿਹੜੀ ਹੈ ਉਹ ਬਜਟ ਸੈਸ਼ਨ ਤੋਂ ਪਹਿਲਾਂ ਕੁਝ ਹੋਰ ਸੀ ਤੇ ਬਜਟ ਸੈਸ਼ਨ ਦੀ ਸਮਾਪਤੀ ਤੋਂ ਬਾਅਦ ਕੁਝ ਹੋਰ ਹੈ ਜੀ। ਹੁਣ ਬਜਟ ਸੈਸ਼ਨ ਦੀ ਸਮਾਪਤੀ ਤੋਂ ਬਾਅਦ ਦੋ ਅਹਿਮ ਪੱਖ ਜਿਹੜੇ ਉਹ ਸਾਡੇ ਸਾਹਮਣੇ ਨੇ ਜੀ। ਇੱਕ ਪਾਸੇ ਬਾਦਲ ਪਰਿਵਾਰ ਦੇ ਵਿਰੁੱਧ, ਅਕਾਲੀ ਦਲ ਦੇ ਕੁਝ ਲੀਡਰਾਂ ਦੇ ਵਿਰੁੱਧ, ਕਾਂਗਰਸ ਪਾਰਟੀ ਦੇ ਵਿਧਾਇਕਾਂ ਦੀ ਜਿਹੜੀ ਲਗਾਤਾਰ ਕਤਾਰਬੰਦੀ ਹੋ ਰਹੀ ਹੈ ਜੀ, ਜਿਹੜੀ ਉਹਨਾਂ ਦੀ ਇੱਕ ਗਰੁੱਪਬੰਦੀ ਹੋ ਰਹੀ ਹੈ, ਜਿਹੜਾ ਕਾਂਗਰਸ ਪਾਰਟੀ ਦੇ ਅੰਦਰ ਇੱਕ ਪ੍ਰੈਸ਼ਰ ਗਰੁੱਪ ਕ੍ਰੀਏਟ ਹੋ ਰਿਹਾ, ਇੱਕ ਉਹ ਮੁੱਦਾ ਬਹੁਤ ਵੱਡਾ ਆਉਣ ਵਾਲੇ ਸਮੇਂ ਦੇ ਵਿੱਚ ਪ੍ਰਭਾਵ ਪਾਏਗਾ ਤੇ ਦੂਸਰਾ ਵਿਧਾਨ ਸਭਾ ਦੇ ਵਿੱਚ ਵਾਪਰੇ ਪੱਗ ਵਾਲੇ ਘਟਨਾਕ੍ਰਮ ਨੂੰ ਪੰਥਕ ਮੁੱਦਾ ਬਣਾ ਕੇ ਸਰਕਾਰ ਦਾ ਵਿਰੋਧ ਸ਼ੁਰੂ ਕਰਨ ਦੀ ਜਿਹੜੀ ਅਕਾਲੀ ਦਲ ਨੇ ਕੋਸ਼ਿਸ਼ ਕੀਤੀ ਹੈ ਉਹਨੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਭਾਵੇਂ ਥੋੜਾ ਜਿਹਾ ਭਾਵੇਂ ਬਹੁਤਾ ਪ੍ਰਭਾਵ ਪਾਉਣਾ ਜ਼ਰੂਰ ਹੈ ਜੀ। ਹੁਣ ਪਿਛਲੇ 10 ਵਰ੍ਹੇ ਅਕਾਲੀ ਦਲ ਦੀ ਸਰਕਾਰ ਸੀ, ਉਹਨਾਂ ਸਰਕਾਰ ਦੇ ਵੇਲੇ ਬੇਨਜ਼ਮੀਆਂ ਦਾ ਬਹੁਤ ਹਵਾਲਾ ਦਿੱਤਾ ਕਾਂਗਰਸੀਆਂ ਨੇ ਜਦੋਂ ਕਾਂਗਰਸ ਵਿਰੋਧੀ ਧਿਰ ਦੇ ਵਿੱਚ ਕਟਾਈਆ ਦੇਖੋ ਖਾ ਗਿਆ, ਬਹੁਤ ਸਾਰੀਆਂ ਬੇਨਜ਼ਮੀਆਂ ਹੋਈਆਂ, ਬੜਾ ਰੌਲਾ ਪਿਆ ਜੀ। ਹੁਣ ਜਦੋਂ ਕਾਂਗਰਸ ਪਾਰਟੀ ਦੀ ਸਰਕਾਰ ਆ ਗਈ ਹੈ ਤੇ ਉਦੋਂ ਬਾਅਦ ਕੀਤਾ ਸੀ ਕਿ ਭਾਈ ਸਰਕਾਰ ਆਈ ਤੇ ਕਾਰਵਾਈ ਕਰਾਂਗੇ ਜ਼ਰੂਰ, ਸੁੱਕੇ ਨਹੀਂ ਜਾਣ ਦਿੰਦੇ ਜਿਨ੍ਹਾਂ ਨੇ ਲੋਕਾਂ ਦਾ ਪੈਸਾ ਖਾਧਾ ਜੀ। ਹੁਣ ਸਰਕਾਰ ਬਣਨ ਤੋਂ ਬਾਅਦ ਇਸ ਪਾਸੇ ਬਹੁਤੀ ਗੱਲ ਤੁਰੀ ਹੋਈ ਨੀ, ਕੈਪਟਨ ਸਾਹਿਬ ਦੀ ਸਰਕਾਰ ਦੇ ਵਿੱਚੋਂ ਕਿਸੇ ਨੇ ਬਹੁਤੀ ਵੱਡੀ ਬੜਤ ਅਕਾਲੀਆਂ ਦੇ ਖਿਲਾਫ ਮਾਰੀ ਨੀ ਜੀ, ਆਪਾਂ ਨਵਜੋਤ ਸਿੰਘ ਸਿੱਧੂ ਨੇ ਇੱਕ ਖੂੰਜੇ ਲਾ ਦਈਏ ਤੇ ਜਦੋਂ ਬੜਤ ਨੇ ਮਾਰੀ ਲੋਕੀ ਹੈਰਾਨ, ਕਾਂਗਰਸ ਪਾਰਟੀ ਦੇ ਵਰਕਰ ਹੈਰਾਨ, ਕਾਂਗਰਸ ਪਾਰਟੀ ਦੇ ਜ਼ਿਲ੍ਹਾ ਪੱਧਰੀ ਲੀਡਰ ਹੈਰਾਨ ਕਿ ਭਾਈ ਕੈਪਟਨ ਸਾਹਿਬ ਨੇ ਹੋ ਕੀ ਗਿਆ, ਖੁੰਡਾ ਪਤਾ ਨੀ ਮੋਤੀ ਮਹਿਲ ਦੇ ਵਿੱਚ ਹੀ ਰੱਖੇ, ਜੇ ਤਾਂ ਹੈ ਹੀ ਨਹੀਂ ਸਰਕਾਰ ਬਣਨ ਤੋਂ ਬਾਅਦ ਜੀ। ਇਸ ਕਰਕੇ ਬਹੁਤ ਸਾਰੇ ਲੀਡਰ ਜਿਹੜੇ ਨੇ ਤਾਬੜਤੋੜ ਹਮਲੇ ਦੀ ਉਮੀਦ ਕਰ ਰਹੇ ਸੀ ਪਰ ਐਤਕੀ ਕਾਂਗਰਸ ਦਾ ਖੁੱਲ੍ਹਾ ਰਵੱਈਆ ਉਹਨਾਂ ਨੂੰ ਪਰੇਸ਼ਾਨ ਕਰੀ ਜਾਂਦਾ। ਬਿਲਕੁਲ, ਤੇ ਹੁਣ ਕਈ ਕਾਂਗਰਸੀ ਵਿਧਾਇਕ ਜਿਹੜੇ ਨੇ ਉਹਨਾਂ ਨੇ ਨਵਜੋਤ ਸਿੰਘ ਸਿੱਧੂ ਦੇ ਝੰਡੇ ਦੇ ਹੇਠ ਇਕੱਠੇ ਹੋ ਕੇ ਜੀ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਪੰਜਾਬ ਦੇ ਉੱਤੇ ਅਮਨ ਜੀ ਦਬਾਅ ਪਾਉਣਾ ਸ਼ੁਰੂ ਕਰ ਦਿੱਤਾ ਤਾਂ ਜੋ ਪਹਿਲ ਦੇ ਆਧਾਰ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਦੇ ਕੁਝ ਉਹਨਾਂ ਲੀਡਰਾਂ ਦੇ ਉੱਤੇ ਕਾਰਵਾਈ ਕੀਤੀ ਜਾਏ ਜਿਹਨਾਂ ਲੀਡਰਾਂ ਦਾ ਨਾਮ ਜਿਹੜਾ ਕੁਝ ਇੱਕ ਅਹਿਮ ਪ੍ਰੋਜੈਕਟਾਂ ਦੇ ਵਿੱਚ ਪੈਸੇ ਧੇਲੇ ਦੇ ਪੱਖ ਤੋਂ ਚਰਚਾ ਦੇ ਵਿੱਚ ਆਇਆ ਹੋਇਆ। ਹੁਣ ਹਾਲਾਤ ਇਹ ਵੀ ਨੇ ਕਿ ਕਦੇ ਕਾਂਗਰਸ ਪਾਰਟੀ ਦੇ ਵਿਧਾਇਕ ਅੰਦਰ ਖਾਤੇ ਗੱਲਾਂ ਕਰਦੇ ਸੀ ਪਰ ਹੁਣ ਨਵਜੋਤ ਸਿੰਘ ਸਿੱਧੂ ਦੀ ਅਗਵਾਈ ਚ ਸਾਹਮਣੇ ਆ ਕੇ ਗੱਲਾਂ ਕਰਨ ਲੱਗ ਪਏ। ਬਿਲਕੁਲ, 10 ਸਾਲਾਂ ਦੀਆਂ ਬੇਨਿਜ਼ਮੀਆਂ ਦੇ ਮੁੱਦੇ ਤੇ ਜਿਸ ਤਰੀਕੇ ਦੇ ਨਾਲ ਇੰਦਰਬੀਰ ਸਿੰਘ ਬਲਾਰੀਆ, ਸੁਖਜਿੰਦਰ ਸਿੰਘ ਰੰਧਾਵਾ, ਕੁਸ਼ਲਦੀਪ ਸਿੰਘ ਢਿੱਲੋਂ, ਕੁਲਜੀਤ ਸਿੰਘ ਨਾਗਰਾ, ਫਤਿਹ ਜੰਗ ਸਿੰਘ ਬਾਜਵਾ, ਹਰਮਿੰਦਰ ਸਿੰਘ ਗਿੱਲ ਤੇ ਦਰਸ਼ਨ ਬਰਾੜ ਸਮੇਤ ਕਈ ਕਾਂਗਰਸ ਪਾਰਟੀ ਦੇ ਵਿਧਾਇਕਾਂ ਨੇ ਬਾਦਲਾਂ ਦੇ ਵਿਰੁੱਧ ਜਾਂਚ ਪੜਤਾਲ ਤੇ ਕਾਰਵਾਈ ਦੀ ਵਿਧਾਨ ਸਭਾ ਦੇ ਅੰਦਰ ਤੇ ਵਿਧਾਨ ਸਭਾ ਤੋਂ ਬਾਹਰ ਲਗਾਤਾਰ ਮੰਗ ਕੀਤੀ ਹੈ। ਉਹਨੂੰ ਵੇਖਦਿਆਂ ਲੱਗਦਾ ਕਿ ਹੁਣ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਪੰਜਾਬ ਇਸ ਮੁੱਦੇ ਦੇ ਉੱਤੇ ਬਹੁਤੀ ਦੇਰ ਚੁੱਪ ਕਰਕੇ ਨਹੀਂ ਸਾਰ ਸਕਦੇ।
ਬਿਲਕੁਲ ਕਾਰਵਾਈ ਤਾਂ ਉਹਨਾਂ ਨੂੰ ਕਰਨੀ ਪਏਗੀ ਭਾਵੇਂ ਪੇਪਲੀ ਪਤਲ ਵੀ ਕਰਨੀ ਪਏ ਜੀ। ਹੁਣ ਬਾਦਲਾਂ ਦੇ ਵਿਰੁੱਧ ਇਹ ਜਿਹੜੀ ਨਵੀਂ ਸਾਕਬੰਦੀ ਕਾਂਗਰਸ ਪਾਰਟੀ ਦੇ ਅੰਦਰ ਹੋ ਰਹੀ ਹੈ, ਅਮਨ ਜੀ ਉਹਦਾ ਇੱਕ ਬਹੁਤ ਵੱਡਾ ਪੱਖ ਇਹ ਹੈ ਕਿ ਉਸ ਸਾਕਬੰਦੀ ਦੀ ਅਗਵਾਈ ਇਸ ਵਾਰ ਨਾ ਤਾਂ ਪ੍ਰਤਾਪ ਸਿੰਘ ਬਾਜਵਾ ਕਰ ਰਹੇ ਨੇ, ਨਾ ਬੀਬੀ ਰਜਿੰਦਰ ਕੌਰ ਭੱਠਲ ਕਰ ਰਹੇ ਨੇ, ਨਾ ਸ਼ਮਸ਼ੇਰ ਸਿੰਘ ਦੂਲੋ ਕਰ ਰਿਹਾ, ਨਾ ਸਾਬਕਾ ਕੈਬਨਿਟ ਮੰਤਰੀ ਲਾਲ ਸਿੰਘ ਹੋਰੀ ਕਰ ਰਹੇ ਨੇ, ਨਾ ਖੁਦ ਕੈਪਟਨ ਅਮਰਿੰਦਰ ਸਿੰਘ ਕਰ ਰਹੇ ਨੇ, ਨਾ ਸੁਨੀਲ ਜਾਖੜ ਕਰ ਰਹੇ ਨੇ, ਸਗੋਂ ਉਹ ਲੀਡਰ ਅਕਾਲੀਆਂ ਦੇ ਵਿਰੋਧ ਦੇ ਵਿੱਚ ਲੀਡਰਸ਼ਿਪ ਦੀ ਜਿਹੜੀ ਅਸਲ ਅਗਵਾਈ ਕਰਦਾ ਨਜ਼ਰ ਆ ਰਿਹਾ ਉਹ ਨਵਜੋਤ ਸਿੰਘ ਸਿੱਧੂ, ਜਿਹੜਾ ਕਿ ਅਜੇ ਸਾਲ ਵੀ ਨਹੀਂ ਹੋਇਆ ਕਾਂਗਰਸ ਪਾਰਟੀ ਚ ਆਏ ਨੇ, ਜਿਹੜਾ ਪਹਿਲੀ ਵਾਰ ਕਾਂਗਰਸ ਪਾਰਟੀ ਜੋ ਚਾਹ ਕੇ ਵਿਧਾਨ ਸਭਾ ਦੀ ਟਿਕਟ ਲੈ ਗਿਆ ਤੇ ਜਿੱਤ ਵੀ ਗਿਆ ਤੇ ਹੁਣ ਅਕਾਲੀ ਦਲ ਨੂੰ ਰਗੜੇ ਲਾਉਣ ਦੇ ਵਿੱਚ ਵੀ ਨਵਜੋਤ ਸਿੰਘ ਸਿੱਧੂ ਨੇ ਆਪਣੇ ਆਪ ਨੂੰ ਸਭ ਤੋਂ ਅੱਗੇ ਰੱਖਿਆ ਹੋਇਆ। ਇਸ ਕਰਕੇ ਕਿਤੇ ਨਾ ਕਿਤੇ ਕੈਪਟਨ ਅਮਰਿੰਦਰ ਸਿੰਘ ਹੋਰਾਂ ਦੀ ਹੁਣ ਸਿਆਸੀ ਤੌਰ ਤੇ ਜਿਹੜੀ ਉਹ ਮਜਬੂਰੀ ਬਣ ਗਈ ਹੈ ਕਿ ਉਹ ਬਾਦਲਾਂ ਦੇ ਮੁੱਦੇ ਦੇ ਉੱਤੇ ਧਿਆਨ ਦੇਣ ਤੇ ਬਾਦਲਾਂ ਦੇ ਖਿਲਾਫ ਜਾਂ ਦੇਸ਼ ਦੀ ਅਕਾਲੀ ਦਲ ਦੇ ਲੀਡਰ ਦੇ ਉੱਤੇ ਕਾਂਗਰਸੀ ਚਾਹੁੰਦੇ ਨੇ ਜੇ ਕਾਰਵਾਈ ਨਹੀਂ ਕਰਨੀ ਤਾਂ ਘੱਟੋ ਘੱਟ ਕੋਈ ਨਾ ਕੋਈ ਜਾਂਚ ਜਿਹੜੀ ਹੈ ਬਿਠਾਉਣ ਜ਼ਰੂਰ ਜੀ। ਦੂਸਰੇ ਪਾਸੇ ਜੇ ਆਪਾਂ ਕਾਂਗਰਸੀਆਂ ਦੀ ਸਾਕਬੰਦੀ ਤੋਂ ਅੱਗੇ ਵੱਧ ਕੇ ਦੇਖੀਏ ਜੀ, ਅਕਾਲੀ ਦਲ ਬਾਦਲ ਤੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਸਮੇਂ ਅਮਨ ਜੀ ਕਈ ਵਾਰੀ ਪੱਗਾਂ ਰੁੜੀਆਂ ਪਰ ਬਹੁਤ ਸਾਰੇ ਲੋਕ ਚੁੱਪ ਰਹੇ ਕਿ ਭਾਈ ਕੋਈ ਗੱਲ ਨੀ ਪੰਥਕ ਸਰਕਾਰ ਹੈ, ਪੱਗ ਦਾ ਕੀ ਹੈ? ਬਿਲਕੁਲ ਕਿਸੇ ਸਿੱਖ ਵੱਡੇ ਆਗੂ ਨੇ ਕਿਸੇ ਜਥੇਦਾਰ ਨੇ ਉਦੋਂ ਕੋਈ ਰੌਲਾ ਰੱਪਾ ਨਹੀਂ ਪਾਇਆ ਕਿ ਭਾਈ ਆ ਪੰਥਕ ਸਰਕਾਰ ਦੀਆਂ ਹੁੰਦਿਆਂ ਹੋਈ ਕੀ ਜਾਂਦਾ। ਬਿਲਕੁਲ ਜੀ, ਪਰ ਹੁਣ ਕਾਂਗਰਸ ਦੀ ਸਰਕਾਰ ਆ ਗਈ ਤੇ ਕਾਂਗਰਸ ਦੀ ਸਰਕਾਰ ਆਉਣ ਤੋਂ ਬਾਅਦ ਸਾਡੇ ਜਥੇਦਾਰਾਂ ਨੂੰ ਵੀ ਚੇਤਾ ਆਉਣ ਲੱਗ ਪਿਆ ਜੀ, ਸਾਡੇ SCPC ਦੇ ਪ੍ਰਧਾਨ ਨੂੰ ਵੀ ਚੇਤਾ ਆਉਣ ਲੱਗ ਪਿਆ, ਸਾਡੇ SCPC ਦੇ ਕਈ ਹੋਰ ਅਹੁਦੇਦਾਰਾਂ ਨੂੰ ਵੀ ਚੇਤਾ ਆਉਣ ਲੱਗ ਪਿਆ ਕਿ ਪੱਗ ਤਾਂ ਬੜੀ ਮਾਨ ਸਤਿਕਾਰ ਵਾਲੀ ਚੀਜ਼ ਹੈ ਜੀ। ਹੁਣ ਪੰਥਕ ਮੁੱਦਾ ਬਣਾਉਣ ਦੇ ਲਈ ਸ਼੍ਰੋਮਣੀ ਅਕਾਲੀ ਦਲ ਪੂਰੀ ਤਰ੍ਹਾਂ ਯਤਨਸ਼ੀਲ ਹੈ, ਕਿਉਂਕਿ ਪੰਥਕ ਮੁੱਦੇ ਦੇ ਉੱਤੇ ਹੀ ਸ਼੍ਰੋਮਣੀ ਅਕਾਲੀ ਦਲ ਨੂੰ ਲੱਗਦਾ ਕਿ ਅਸੀਂ ਪੰਜਾਬ ਦੀ ਰਾਜਨੀਤੀ ਦੇ ਵਿੱਚ ਦੁਬਾਰਾ ਉੱਭਰ ਸਕਦੇ ਹਾਂ ਜੀ। ਹੁਣ ਸ਼੍ਰੋਮਣੀ ਅਕਾਲੀ ਦਲ ਨੂੰ ਅਮਨ ਜੀ ਕਿਤੇ ਨਾ ਕਿਤੇ 2019 ਦੀ ਵੀ ਹੈ, 2019 ਦੇ ਵਿੱਚ ਲੋਕ ਸਭਾ ਦੀਆਂ ਚੋਣਾਂ, ਜੇ ਭਾਰਤੀ ਜਨਤਾ ਪਾਰਟੀ ਦੇ ਉੱਤੇ ਅਕਾਲੀ ਦਲ ਨੇ ਆਪਣਾ ਮਾੜਾ ਮੋਟਾ ਪ੍ਰਭਾਵ ਬਣਾ ਕੇ ਰੱਖਣਾ ਜੀ, ਉਹਦੇ ਲਈ ਪੰਜਾਬ ਦੇ ਵਿੱਚ 5-7 ਸੀਟਾਂ ਜਿੱਤਣੀਆਂ ਬਹੁਤ ਜ਼ਰੂਰੀ ਹੈ ਤਾਂ ਜੋ BJP ਨੂੰ ਅਕਾਲੀ ਦਲ ਦੀ ਲੋੜ ਜਿਹੜੀ ਹੈ ਉਹ ਕੇਂਦਰ ਦੇ ਵਿੱਚ ਹਮੇਸ਼ਾ ਮਹਿਸੂਸ ਹੁੰਦੀ ਰਹੇ। ਇਸੇ ਕਰਕੇ ਹੁਣ ਵਿਧਾਨ ਸਭਾ ਦੇ ਵਿੱਚ ਜਿਹੜੀ ਪੱਗ ਉੱਠਣ ਵਾਲੀ ਘਟਨਾ ਸੀ ਉਹਨੂੰ ਅਕਾਲੀ ਦਲ ਨੇ ਪੰਜਾਬ ਦੇ ਵਿੱਚ ਬਹੁਤ ਵੱਡੀ ਪੱਧਰ ਦੇ ਉੱਤੇ ਉਭਾਰਿਆ। SCPC ਦੇ ਪ੍ਰਧਾਨ ਕਿਰਪਾਲ ਸਿੰਘ ਬਜਿੰਦਰ ਹੋਰਾਂ ਦਾ ਟੱਪਾ ਉਸੇ ਵੇਲੇ ਆਇਆ ਬਿਆਨ ਵੀ ਹੈਰਾਨੀਜਨਕ ਹੈ, ਨਹੀਂ ਤਾਂ 3-3, 4-4 ਦਿਨ ਕਈ ਮੁੱਦਿਆਂ ਦੇ ਉੱਤੇ ਬਡੂੰਗਰ ਸਾਹਿਬ ਨੂੰ ਚੇਤਾ ਹੀ ਭੁੱਲ ਜਾਂਦਾ ਕਿ ਭਾਈ ਮੈਂ ਬੋਲਣਾ, ਜਦੋਂ ਪੱਤਰਕਾਰ ਭਾਈਚਾਰਾ ਬਾਰ ਬਾਰ ਜਾ ਕੇ ਉਹਨਾਂ ਨੂੰ ਕਹਿੰਦਾ ਕਿ ਭਾਈ ਬਿਆਨ ਦਿਓ ਫਿਰ ਕਿਤੇ ਜਾ ਕੇ ਬਿਆਨ ਦਿੰਦੇ ਨੇ ਜੀ। ਇਹਦੇ ਨਾਲ ਨਾਲ ਦਮਦਮੀ ਟਕਸਾਲ ਦੇ ਮੁਖੀ ਹਰਨਾਮ ਸਿੰਘ ਖਾਲਸਾ ਦਾ ਬਿਆਨ, ਇਹਦੇ ਤੋਂ ਇਲਾਵਾ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਗੁਰਬਚਨ ਸਿੰਘ ਹੋਰਾਂ ਦਾ ਬਿਆਨ, ਇਹ ਸਾਰੀਆਂ ਚੀਜ਼ਾਂ ਇਹ ਦੱਸਦੀਆਂ ਕਿ ਇਹਦੇ ਨਾਲ ਪੱਗ ਦੀ ਜਿਹੜੀ ਹੈ ਉਹ ਮਾਣ ਸਤਿਕਾਰ ਦੇ ਵਿੱਚ ਬਹੁਤਾ ਵਾਧਾ ਹੋਵੇ ਜਾਂ ਨਾ ਹੋਵੇ, ਪਰ ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ ਪੰਜਾਬ ਦੇ ਵਿੱਚ ਸਿਆਸੀ ਤੌਰ ਤੇ ਥੋੜੀ ਜਿਹੀ ਹਵਾ ਜਿਹੜੀ ਹੈ ਉਹ ਜ਼ਰੂਰ ਮਿਲ ਸਕਦੀ ਹੈ ਜੀ। ਹੁਣ ਕਾਂਗਰਸ ਪਾਰਟੀ ਨੂੰ ਘੇਰ ਕੇ ਪੰਥਕ ਮੁੱਦੇ ਨੂੰ ਉਭਾਰ ਕੇ ਸੰਗਤ ਨੂੰ ਨਾਲ ਲਾ ਕੇ ਸ਼੍ਰੋਮਣੀ ਅਕਾਲੀ ਦਲ 2019 ਦੀ ਚੋਣ ਤੱਕ ਅਸਰ ਹੋਣ ਦੀ ਕੋਸ਼ਿਸ਼ ਕਰ ਰਿਹਾ, ਤੋਂ ਵੇਖਦੇ ਹਾਂ ਕਿ ਪੰਜਾਬ ਦੇ ਲੋਕ ਖਾਸ ਤੌਰ ਦੇ ਉੱਤੇ ਪੰਜਾਬ ਦੀ ਜਿਹੜੀ ਸਿੱਖ ਸੰਗਤ ਹੈ ਸ਼੍ਰੋਮਣੀ ਅਕਾਲੀ ਦਲ ਦੇ ਇਸ ਪੰਥਕ ਮੁੱਦੇ ਤੋਂ ਆਉਣ ਵਾਲੇ ਲੋਕ ਸਭਾ ਚੋਣ ਤੱਕ ਕਿੰਨਾ ਕੁ ਜ਼ਿਆਦਾ ਪ੍ਰਭਾਵਿਤ ਹੁੰਦੀ ਹੈ, ਤੇ ਜੇ ਪ੍ਰਭਾਵਿਤ ਹੁੰਦੀ ਹੈ ਤਾਂ ਉਹ ਪ੍ਰਭਾਵਸ਼ੀਲਤਾ ਉਹਦੇ ਤੱਕ ਕਿੰਨੀ ਕੁ ਬਰਕਰਾਰ ਰਹਿੰਦੀ ਹੈ। ਬਿਲਕੁਲ ਜੀ, ਤੇ ਪੰਥਕ ਮੁੱਦਿਆਂ ਦੀ ਆਪਾਂ ਗੱਲ ਕੀਤੀ ਹੈ ਤੇ ਹੁਣ ਸਿਮਰਜੀਤ ਬੈਂਸ, ਕਿਉਂਕਿ ਆਪਾਂ ਜਾਣਦੇ ਪਿਛਲੇ ਦਿਨਾਂ ਦੇ ਵਿੱਚ ਜੋ ਵੀ ਹੋਇਆ, ਸਾਡੇ ਸਰੋਤੇ ਜਾਣਦੇ ਨੇ ਕਿ ਵਿਧਾਨ ਸਭਾ ਦੇ ਵਿੱਚ ਕੀ ਹੋਇਆ ਤੇ ਕੀ ਚੱਲ ਰਿਹਾ ਹੁਣ ਇਨ੍ਹਾਂ ਪਾਰਟੀਆਂ ਦੇ ਵਿੱਚ, ਉਨ੍ਹਾਂ ਨੇ ਕਈ ਸਵਾਲ ਖੜੇ ਕਰ ਦਿੱਤੇ ਆ, ਕੀ ਸਵਾਲ ਖੜੇ ਕੀਤੇ ਨੇ ਉਨ੍ਹਾਂ ਨੇ? ਅਮਨ ਜੀ ਦੇਖੋ, ਲੋਕ ਇਨਸਾਫ਼ ਪਾਰਟੀ ਦੇ ਪ੍ਰਧਾਨ ਸਿਮਰਜੀਤ ਸਿੰਘ ਬੈਂਸ ਵੈਸੇ ਤਾਂ ਆਪ ਵੀ ਕਈ ਤਰ੍ਹਾਂ ਦੇ ਵਿਵਾਦਾਂ ਦੇ ਵਿੱਚ ਰਹੇ ਆ ਜੀ। ਜਦੋਂ ਬੈਨੀਪਾਲ ਨਾਂ ਦਾ ਇੱਕ ਤਹਿਸੀਲਦਾਰ ਲੁਧਿਆਣੇ ਦੇ ਵਿੱਚ ਕੁੱਟਿਆ ਗਿਆ ਸੀ ਤਾਂ ਉਦੋਂ ਸਿਮਰਜੀਤ ਬੈਂਸ ਦਾ ਵੀ ਨਾਂ ਆਇਆ, ਉਹ ਵੱਖਰੀ ਗੱਲ ਹੈ ਕਿ ਉਦੋਂ ਇਹ ਅਕਾਲੀ ਦਲ ਦੇ ਵਿੱਚ ਹੁੰਦੇ ਸੀ ਤੇ ਅਕਾਲੀ ਦਲ ਦੀ ਪੰਜਾਬ ਦੇ ਵਿੱਚ ਸਰਕਾਰ ਸੀ ਜੀ, ਤੇ ਹੁਣ ਹਾਲਾਤ ਬਦਲੇ ਨੇ ਆਪਾਂ ਸਾਰਿਆਂ ਨੂੰ ਪਤਾ ਜੀ। ਉਦੋਂ ਇਹਨਾਂ ਨੂੰ ਜੇਲ੍ਹ ਦੇ ਵਿੱਚ ਵੇਲਣਾ ਪਿਆ, ਬਾਅਦ ਵਿੱਚ CBI ਨੇ ਕਲੀਨ ਚਿੱਟ ਦੇ ਦਿੱਤੀ, ਪਰ ਹੁਣ ਅਦਾਲਤ ਨੇ ਇੱਕ ਜਿਹੜਾ ਨਵਾਂ ਫੈਸਲਾ ਦਿੱਤਾ ਜੀ, ਉਹਦੇ ਤੋਂ ਬਾਅਦ ਲੱਗਦਾ ਕਿ ਸਿਮਰਜੀਤ ਸਿੰਘ ਬੈਂਸ ਤੇ ਸਿਆਸੀ ਤੌਰ ਤੇ ਔਖੇ ਦਿਨ ਆ ਸਕਦੇ ਆ ਜੀ। ਹੁਣ ਸਿਮਰਜੀਤ ਸਿੰਘ ਬੈਂਸ ਨੇ ਪੰਜਾਬ ਦੇ ਵਿੱਚ ਵਿਧਾਨ ਸਭਾ ਵਾਲੇ ਹੰਗਾਮੇ ਤੋਂ ਬਾਅਦ ਜਿਹੜੇ ਕੁਝ ਇੱਕ ਸਵਾਲ ਖੜੇ ਕੀਤੇ ਆ, ਉਹਨਾਂ ਖੜੇ ਕੀਤੇ ਸਵਾਲਾਂ ਨੇ ਪੰਜਾਬ ਦੇ ਵਿੱਚ ਸਿਆਸੀ ਤਾਪਮਾਨ ਵਧਾ ਦਿੱਤਾ ਜੀ। ਸਿਮਰਜੀਤ ਸਿੰਘ ਬੈਂਸ ਨੇ ਹੁਣ ਕਹਿ ਦਿੱਤਾ, ਉਹ ਕਹਿੰਦੇ ਦੇਖੋ ਗੱਲ ਇਹ ਹੈ
कि श्रोमणी अकाली दल बादल जरा वो पग के उत्ते केवल तो केवल नरोल राजनीति कर रहा, होर श्रोमणी अकाली दल का पग के नाल कोई लेना देना नहीं जी। वो कहिंदे मैं एक गल मानदा कि परमल सिंह खालसा की पग लिखी बहुत माड़ा जी, श्रोमणी अकाली दल ने उस मुद्दे के उत्ते तुरंत एक स्टैप लिया, वो बहुत चंगा कि भाई तुम स्टैप लिया, तुम चेता तो आया पग का जी, पर कहिंदे मैं तुहानू दो चार चीजा होर चेते करवाउणियां चाहुंदा जी कि अज श्रोमणी अकाली दल नूं पग का चेता आ गया क्योंकि सत्ता तो बाहर रहा जी, पर जदों कहिंदे तुहाडी सरकार दे विच मेरी पग तुहाडी सरकार ने तुहाडी पुलिस ने रोली सी, मैनूं केसां तो फड़ के बालां तो फड़ के घड़ीसिया सी जी, क्योंकि मैं एक केबल दे मुद्दे दे उत्ते सरकार दे खिलाफ जिहड़ी ओह नारेबाजी कर रहा सी जी, उदों कहिंदे श्रोमणी अकाली दल ते भारतीय जनता पार्टी दे ओह लीडर किथे सी जिन्हां लीडरां नूं अज परमल सिंह खालसा की पग जिहड़ी ओह नजर आ गई है, ते उदों सिमरजीत सिंह बैंस की पग जिहड़ी ओह नजर नहीं आई जी। ओह कहिंदे श्रोमणी अकाली दल दे सरप्रस्त प्रकाश सिंह बादल ते श्रोमणी अकाली दल दे प्रधान सुखबीर सिंह बादल उस वेले चुप के रहे, उस वेले भी कहिंदे मेरी पग रोली गई सी, मैनूं पुलिस ते कर्मचारियां ने केसां तो फड़ के घड़ीस के गड्डी दे विच सुट्टिया सी, उदों किसी का बयान क्यों ना आया बिल्कुल। सिमरजीत बैंस ने भी गल कही, वह कहते चलो मन लेंगे कि दोवें बादल सियासी ने जी, उन्होंने सियासी तौर पर अपना नफा नुकसान देखना सी ते देख लिया, नहीं बयान दिता जी। कहते मैंने सब तो वड्डी हैरानी इस गल की है कि श्रोमणी गुरुद्वारा प्रबंधक कमेटी उदो चुप क्यों सी, ते अज जो अकाली दल ने मुद्दा उभारन की लोड़ है तो उदो श्रोमणी गुरुद्वारा प्रबंधक कमेटी सुपर एक्टिव क्यों है जी। ये भी वो कहते जदों जो श्रोमणी अकाली दल बादल सत्ता के होंगे पंजाब के लोगों को समझ आ गई है कि उदो पंथ को बिल्कुल खतरा नहीं होंगे, तो जो श्रोमणी अकाली दल सत्ता तो बाहर आ जाता पंथ को खतरा भी हो जाता है, इतने चुन्नी का मसला भी आ जाता, इतने पग का मसला भी आ जाता जी। वो कहते असल पंथ को खतरा घट होंगे, अकालिया की बादल परिवार की सियासत में जोड़ा वो खतरा बद हों, रौला पैदा ही इस करके है बिल्कुल। नाल दी नाल वो कहते कि मैं उस वेले सुखबीर सिंह बादल भी लिखा से उप मुख्यमंत्री ने, मैं कहते श्रोमणी गुरुद्वारा प्रबंधक कमेटी के प्रधान ने भी लिखा कि पाइया वेख लो तुहाडे सामने वीडियो चल दी फोटो छपनिया मेरी पग लाही गई है, मैंनू केसां तो फड़ के घड़ीसिया गया, तुसीं भी एक्शन लवो, पर कहते किसी ने एक्शन नहीं लिया। ये हुण कहते जदों अकाली दल का प्रधान भी भुड़क रहा है, सरपंच भी भुड़क रहा है, श्रोमणी गुरुद्वारा प्रबंधक कमेटी के प्रधान के भी बयान आ रहे हैं कि वह कहते कि मैं अपने वड्डे भरा ते लोक इंसाफ पार्टी के सरपंच बलविंदर सिंह बैंस नूं श्री अकाल तख्त साहब भेजांगा, वो जाके जथेदार साहब नूं मिलणगे ते उहदां जाके कहणगे कि भाई उदों वाले मसले दे करके कार्रवाई की जाए जिहड़ा कि तुसीं नोटिस दे विच ही नहीं रखिया सी जी। इहदे तों इलावा वह कहते कि असीं श्रोमणी गुरुद्वारा प्रबंधक कमेटी वाले नूं भी मिलांगे, श्रोमणी गुरुद्वारा प्रबंधक कमेटी के प्रधान भी कहेंगे कि भाई तुम उदा भुलाता से उदो वाली कार्रवाई हुण करो। नाल दी नाल उन्होंने श्रोमणी अकाली दल के मौजूदा प्रधान सुखबीर सिंह बादल तो अमनजीत सीधे तौर पर मांग की थी कि उदो जिहड़ी मेरी पग तुहाडे उप मुख्यमंत्री होंदिया, तुहाडे पंजाब के गृह मंत्री होंदिया, तुहाडे पंजाब पुलिस के संविधानिक मुखी होंदिया, मेरी पग जिहड़ी रोली गई थी तुसीं अज उस दल दे लई मुआफी मंगो। नाल दी नाल वो कहते कि श्रोमणी अकाली दल अपने सियासी हितों के लिए दोहरे मापदंड अपना कि पंथ को बहुत बड़ा नुकसान पहुंचा है। उन्होंने भी गल आख दी, वो कहते कि पिछले दिन परमल सिंह खालसा की पग लिखी ने फिर कहना बहुत माड़ा ही काम होना ही नहीं चाहिए, पर ये तो बाद कहते जो कुछ विधानसभा के अंदर तो बाहर वापरिया मैं वो तो भी निराश हाँ जी। सीधे तौर के उत्ते सिमरजीत बैंस ने कह दिता कि एडवोकेट एच एस फूलका विरोधी धिर के नेता ने विधानसभा के एडवोकेट एच एस फूलका पंजाब के लोगों के हरमन प्यारे ने, उन्होंने एक गल चेते रखनी चाहिए है कि वह जेड़े ने अकाली दल के नाल कदे तुर नहीं सकते, वो कहते एक गड्डी के परमल सिंह खालसा की पग लैके मजीठिया साहब से सुखबीर सिंह बादल के नाल जाना कहते बिल्कुल गलत सी, मैं अज भी गलत कहना तो कल भी गलत आखूंगा। मैं भी आख दिता वो कहते जे पग परमल सिंह खालसा आम आदमी पार्टी के एम एल ए की अकालिया के कोल चले गई थी तो एडवोकेट फूलका साहब ने पग मंग लेनी चाहिए थी उन्होंने, पर उन्होंने गड्डी के सवार होकर उन्होंने नाल नहीं सी जाना चाहिए। नाल दी नाल उन्होंने भी आज तक कहते 10 साल जिन्हां अकालिया ने पंजाब नूं लुटिया जे अज असीं उन्हां दे नाल ही गड्डियां दे विच सवार होण लग पाए तो पंजाब के लोगों ने साडे ते भरोसा ही नहीं करना जी। पंजाब के लोगों नूं यह महसूस ही नहीं होना कि उन्होंने किसी बदरवी राजनीति के लिए वोटां पाईआं जी। उधर फूलका साहब का बयान आ गया, कहिंदे कि देखो साडा किसी भी तरीके श्रोमणी अकाली दल बादल दे नाल कोई संबंध नहीं, ना कदे होया ना हो सकना,
उस दिन की जी घटना थी वो पग के सत्कार करके वापरी है। ये तो इलावा अंदर बार कित भी कोई खिचड़ी नहीं पक रही। उधर बडूंगर साहब पत्रकारों ने पूछ लिया जाके बडूंगर साहब देखो एक बलविंदर सिंह बैंस लुधियाने के एम एल ए मिलने आ रहे हैं, दूजी गल तुसी जो एस सी पी सी के मैंबर से कार्रवाई क्यों ना करने की मांग की थी कि सिमरजीत बैंस की पग लिखी है। बडूंगर साहब कहते देखो भी मैं हूं प्रधान हाँ, मेरे प्रधान होंदया कार्यकाल जे कोई इदा की घटना वापरूगी तो मैं ठोकर जाके उस मुद्दे के उत्ते स्टैंड लाऊंगा। जो पिछलिया घटनावान वापरिया ने उन्होंने बारे मैं कुछ नहीं कह सकता। ही नौ दो ग्यारह हो गया खसिया पत्रकार भाईचारे के बहुते सवालों के जवाब जोड़े हैं वो बडूंगर साहब ने इस मुद्दे के उत्ते दिते ने। तो वेखते हैं जी कि सिमरजीत बैंस वालों जिस तरीके अकाली दल के उत्ते सवाल खड़े किए गए तो पग के मुद्दे से सियासत करते हैं उन्होंने जवाब अकाली दल वालों की आता है। तो दूजे पास एडवोकेट फूलका साहब का बादलों के नाल एक गड्डी के विधानसभा तो सैक्टर 16 के हस्पताल जाना भी उन्होंने गलत किया। इसका प्रभाव आम आदमी पार्टी के लोक इंसाफ पार्टी के आपसी गठजोड़ के उत्ते पैंदा की है। नजर इस गल के उत्ते भी अमन जी टका के रखांगे। बिल्कुल जी, आने वाला समा जिहड़ा ओहदे च बाठ साहब सारा कुछ लुकिया होया ते पता लग जाना। गल नवजोत सिंह सिद्धू दी करदियां फास्ट वे जिहड़ी केबल आ ओहदे बारे उन्होंने चंगे चोखे जिहड़े बयान भी दित्ते आ गलबात कही आ, की गल कह रहे आ हुण नवजोत सिंह सिद्धू? अमन जी मामला तीन पड़ावां दे विचों हो के गुजरिया जी। पहली गल इह सी कि केबल नैटवर्क दे उत्ते दोष कांग्रेसियां ने बहुत लाए सी, कहिंदे कि भाई इक टब्बर दे हिस्से दे विच आ गया जी, छोटे केबल ऑपरेटर जिहड़े ने उन्हां नूं खत्म कर दिता गया, अकालिया ने अपने धंधा बना लिया सी, इहनूं बड़ा कुछ कहा गया। पर हुण जदों दी सरकार बनी सी इस मुद्दे ते कोई बहुता काम ही नहीं सी आया एक दो बयानां तों बिना। बिल्कुल, पर नवजोत सिंह सिद्धू ने विधानसभा दे विच जिस तरीके अंकड़े दे के कह दिता सी कि 1300 करोड़ रुपये का नुकसान जिहड़ा जी वो पंजाब दे सरकारी खजाने नूं पहुंचाया गया फास्ट वे केबल नैटवर्क वालों जी। हुण जदों कोई बंदा विधानसभा चंकड़े कह दिंदा रिकॉर्ड हो जांदी गल जी, इहदे तों बाद विधानसभा दे सैशन तों बाद प्रैस कॉन्फ्रेंस करके भी नवजोत सिंह सिद्धू कैबिनेट मंत्री पंजाब कहिंदे आ वेखो राइट टू इनफॉर्मेशन एक्ट दे तहत मैं जानकारी लिया 1300 करोड़ रुपये का नुकसान पहुंचाया, टैक्स भी नहीं दिता, होर कई तरह दीआं समस्यावां होईआं जी। चलो नवजोत सिंह सिद्धू ने जिस तरीके एक एक गल कदे बिजली दे खंभे दी कदे सड़कां दी कदे जिहड़े एक बक्से आए जांदे आ सैटअप बॉक्स उन्हां दी गल कीती कि भाई इहना सारिआं दे विच घपला होया, लोकां नूं लगण लग पिआ सी कि भाई बिल्कुल ठीक गल है। पर नाल दी नाल फास्ट वे केबल नैटवर्क ने एक प्रैस नोट जारी किया जी, उह कहिंदे नवजोत सिंह सिद्धू लोकां नूं गुमराह कर रहे, असीं कहिंदे उदों तों कम करदे उहदे ऑपरेटरां दे नाल करदे जिहड़े 1990 तों कम कर रहे आ, ਉਹ ਕਹਿੰਦੇ ਵੱਡੀਆਂ ਕੰਪਨੀਆਂ ਨੂੰ ਜੇ ਅੱਜ ਪੰਜਾਬ ਦੇ ਵਿੱਚ ਕਿਸੇ ਕੰਪਨੀ ਨੇ ਮਾੜਾ ਮੋਟਾ ਮੁਕਾਬਲਾ ਦਿੱਤਾ ਤਾਂ ਫਾਸਟ ਵੇ ਹੈ, ਇਹਦਾ ਕਾਰਨ ਹੈ ਕਿ ਅਸੀਂ ਵਧੀਆ ਕੰਮ ਕਰਦੇ ਜੀ। ਨਾਲ ਦੀ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਨਵਜੋਤ ਸਿੰਘ ਸਿੱਧੂ ਨੇ ਜਿਹੜਾ ਬਿਆਨ ਦਿੱਤਾ ਕੇਬਲ ਤੇ ਕੇਬਲ ਜਿਹੜੀਆਂ ਮਲਟੀ ਨੈਸ਼ਨਲ ਕੰਪਨੀਜ਼ ਨੇ ਉਹਨਾਂ ਮਲਟੀ ਨੈਸ਼ਨਲ ਕੰਪਨੀਆਂ ਨੂੰ ਲਾਭ ਦੇਣ ਵਾਲਾ, ਇਹਦੇ ਤੋਂ ਇਲਾਵਾ ਉਸ ਬਿਆਨ ਦੇ ਵਿੱਚ ਕੁਝ ਹੈ ਹੀ ਨਹੀਂ ਜੀ। ਉਹਨਾਂ ਨੇ ਇਹ ਵੀ ਕਹਿ ਦਿੱਤਾ ਕਹਿੰਦੇ ਜੀ ਦੇਖੋ ਫਾਸਟ ਵੇ ਕੇਬਲ ਨੈਟਵਰਕ ਜਿਹੜਾ ਉਹਦਾ ਆਪਣਾ ਕਾਰੋਬਾਰ ਹੈ, ਕੇਬਲ ਆਪਰੇਟਰਾਂ ਦਾ ਕਾਰੋਬਾਰ ਵੱਖਰਾ, ਦੋਵਾਂ ਦੇ ਵਿਚਾਲੇ ਕੋਈ ਸਿੱਧਾ ਸੰਬੰਧ ਹੀ ਨਹੀਂ ਜੀ। ਨਾਲ ਦੀ ਨਾਲ ਉਹ ਕਹਿੰਦੇ ਕਿ ਸਾਡੇ ਤੇ ਇਲਜ਼ਾਮ ਲਾਇਆ ਕਿ ਅਸੀਂ 80 ਲੱਖ ਬੰਦਿਆਂ ਨੂੰ ਕਨੈਕਸ਼ਨ ਦੇ ਕੇ 1.25 ਲੱਖ ਦੱਸਦੇ, ਕਹਿੰਦੇ ਬਿਲਕੁਲ ਗਲਤ ਗੱਲ ਹੈ, ਅਸੀਂ ਬਹੁਤ ਤਸੱਲੀਬਖਸ਼ ਢੰਗ ਦੇ ਨਾਲ ਸਾਰੇ ਜਿਹੜੇ ਕੇਬਲ ਨੈਟਵਰਕ ਨੇ ਅਸੀਂ ਉਹਨਾਂ ਦੇ ਕਨੈਕਸ਼ਨਾਂ ਦੀ ਗਿਣਤੀ ਸਰਕਾਰ ਨੂੰ ਦਿੰਦੇ ਹਾਂ ਜੀ। ਉਹਨੇ ਇਹ ਵੀ ਕਹਿ ਦਿੱਤਾ, ਉਹ ਕਹਿੰਦੇ ਇੱਕ ਗੱਲ ਬੜੀ ਸਿੱਧੀ ਪੱਤਰੀ ਜਿਹੀ ਹੈ ਕਿ ਅਜੇ ਤੱਕ ਕੇਂਦਰ ਸਰਕਾਰ ਨੇ ਜਾਂ ਪੰਜਾਬ ਸਰਕਾਰ ਨੇ ਸਾਨੂੰ ਕਦੇ ਨੋਟਿਸ ਤੱਕ ਨਹੀਂ ਭੇਜਿਆ ਕਿ ਅਸੀਂ ਕਦੇ ਕਿਸੇ ਨਿਯਮ ਦੀ ਉਲੰਘਣਾ ਕੀਤੀ ਹੋਵੇ, ਕਿਸੇ ਕਾਨੂੰਨ ਦੀ ਉਲੰਘਣਾ ਕੀਤੀ ਹੋਵੇ ਜੀ। ਉਹ ਕਹਿੰਦੇ 10,500 ਕਿਲੋਮੀਟਰ ਜ਼ਮੀਨ ਦੇ ਫਾਈਬਰ ਪਾਈ ਹੈ, ਉਹਦੇ ਵਿੱਚੋਂ 4,000 ਦਾ ਅਸੀਂ ਪੈਸਾ ਧੇਲਾ ਦਿੰਦੇ ਹਾਂ, ਬਾਕੀ ਏਅਰਟੈਲ BSNL ਤੇ ਕਨੈਕਟ ਦੇ ਨਾਲ ਸਾਡਾ ਸਮਝੌਤਾ ਹੈ। ਤੇ ਨਾਲ ਦੀ ਨਾਲ ਉਹਨਾਂ ਨੇ ਇਹ ਵੀ ਗੱਲ ਆਖ ਦਿੱਤੀ, ਉਹ ਕਹਿੰਦੇ ਕਿ ਅਸੀਂ ਪਾਵਰਕਾਮ ਦੇ ਖੰਭਿਆਂ ਦੀ ਵਰਤੋਂ ਜ਼ਰੂਰ ਕਰਦੇ ਹਾਂ ਪਰ 1,21,000 ਜਿਹੜੇ ਪਾਵਰਕਾਮ ਦੇ ਖੰਭਿਆਂ ਦੀ ਅਸੀਂ ਵਰਤੋਂ ਕਰਦੇ ਹਾਂ, ਉਹਨਾਂ ਦੀ ਆਗਿਆ ਅਸੀਂ ਪਾਵਰਕਾਮ ਤੋਂ ਪਹਿਲੇ ਲਈ ਹੈ। ਹੁਣ ਜਿਸ ਵੇਲੇ ਅਮਨ ਜੀ ਸਭ ਤੋਂ ਪਹਿਲਾਂ ਨਵਜੋਤ ਸਿੰਘ ਸਿੱਧੂ ਦੋਸ਼ ਲਾਉਂਦੇ ਆ, ਉਹਦੇ ਤੋਂ ਬਾਅਦ ਪਹਿਰਾ ਬਾਈ ਪਹਿਰਾ ਫਸਟ ਵੇ ਕੇਬਲ ਨੈਟਵਰਕ ਵਾਲੇ ਉਹਨਾਂ ਦੇ ਦੋਸ਼ਾਂ ਨੂੰ ਬਿਲਕੁਲ ਗਲਤ ਦੱਸਦੇ ਆ, ਨਿਰਾਧਾਰ ਦੱਸਦੇ ਆ। ਤੀਸਰੇ ਪਾਸੇ ਗੱਲ ਇਹ ਵੀ ਕਿਤੇ ਨਾ ਕਿਤੇ ਸਾਹਮਣੇ ਆਉਂਦੀ ਹੈ ਕਿ ਹੁਣ ਨਵਜੋਤ ਸਿੰਘ ਸਿੱਧੂ ਨੇ ਵੀ ਗੱਲ ਆਖੀ, ਉਹ ਕਹਿੰਦੇ ਜੇ ਮੇਰੇ ਕੋਲ ਮਹਿਕਮਾ ਹੁੰਦਾ ਮੈਂ ਤਾਂ ਇੱਕ ਦਿਨ ਦੇ ਵਿੱਚ ਇਹਨਾਂ ਨੂੰ ਪੁੱਠੇ ਟੰਗ ਦਿੰਦਾ, ਮਹਿਕਮਾ ਉਹਨਾਂ ਦੇ ਕੋਲ ਹੈ ਨਹੀਂ, ਕਪਤਾਨ ਸਾਹਿਬ ਨੇ ਅਜੇ ਤੱਕ ਕੋਈ ਭਰੋਸਾ ਨਹੀਂ ਦਿੱਤਾ ਕਾਰਵਾਈ ਕਿਸ ਤਰ੍ਹਾਂ ਦੀ ਕਦੇ ਤੱਕ ਕਰਾਉਣੀ ਹੈ। ਪਰ ਤੀਸਰੇ ਪਾਸੇ ਨਵਜੋਤ ਸਿੰਘ ਸਿੱਧੂ ਨੇ ਆਪਣੇ ਸਥਾਨਕ ਸਰਕਾਰਾਂ ਬਾਰੇ ਵਿਭਾਗ ਨੂੰ ਹੁਕਮ ਜਾਰੀ ਕਰਤਾ ਕਿ ਦਿਨ ਦਿੱਤੇ ਤੁਹਾਨੂੰ 4
चार दिन दसना कि शहर कि सड़क पट के केबल पाई गई है ना द्वारा सड़क द्वारा मरम्मत नहीं की सरकार ने जिने पैसे जमा करने चाहिए थे उन्ने पैसे उन्होंने जमा ही नहीं कराए। दूसरे पास उन्होंने भी पूछ लिया कि किन्ने खंभिया के उत्ते किन्ने जंगलात महकमे के दरख्तों के नाल नाल भी टंग टंग के तारा जिहड़ियां फास्टवे केबल नैटवर्क ने पाईया हुई ने उन्होंने कहा कि चार दिन जिन्ने भी नगर निगमों के नगर कौंसलों के नगर पंचायतों के अधिकारी ने वो सारी की सारी जानकारी देन के नाल दी नाल वो सारे मसले के उत्ते जिहड़े वो केस भी दर्ज किए जाते परचे भी दर्ज किए जा। इस वेले बहुत वड्डा मुद्दा खड़ा हो गया कि सच किनू मनीए फास्टवे केबल नैटवर्क वाले कहिंदे कि भाई सच्चे असीं आ असीं तां हर एक काम टैक्स दे के करते हैं पर जे फास्टवे केबल नैटवर्क वाले सच्चे ने तो नवजोत सिंह सिद्धू के लिए इस मुद्दे के विचों निकलना बहुत औखा हो जू क्योंकि जिस तरीके दे नाल नवजोत सिंह सिद्धू ने बार बार इस मुद्दे के उत्ते अकाली दल के बहुत सारे लीडरों की खिंचाई की है तो जे अज नवजोत सिंह सिद्धू के दोष झूठे साबित होंगे तो पंजाब के सियासी तौर पर हल्के पै जाएंगे। दूसरे पास जे फास्टवे केबल नैटवर्क वाले इस मुद्दे के उत्ते झूठे साबित होंगे तो पंजाब के लंबे समय के बाद एक बहुत वड्डा जिहड़ा केबल ऑपरेटर के विच परिवर्तन आएगा तो हो सकता फिर फास्टवे वाले की मोनोपोली जिहड़ी पंजाब दे विच है वो टुट जाए पर आने वाले कुछ एक दिन सानू इंतजार करना पड़ेगा। फास्टवे केबल नैटवर्क से नवजोत सिंह सिद्धू की आपसी लड़ाई जिहड़ी है वो शिखर के उत्ते अमन जी जी हुई है। बिल्कुल जी नवजोत सिंह सिद्धू की आप बाट साहब गल कर दिया ते पंथक आगू मास्टर तारा सिंह उन्होंने याद समागम करवाया गया जिथे नवजोत सिंह सिद्धू मुख मेहमान सी उथे भी उन्होंने कुछ गल्लां कीतियां उन्होंने बारे भी जरूर स्रोतियां दे नाल सांझ सांझ पाओ। अमन जी कैबिनेट मंत्री नवजोत सिंह सिद्धू इको एक ऐसे मंत्री ने कैप्टन साहब की सरकार जिन्हों के कोल तो मुद्दा आ जाए सही अकाली दल के खिलाफ अकाली दल की आलोचना करने का हथों जान नहीं दिंदे। नवजोत सिंह सिद्धू भावे विधानसभा के अंदर होन ते भावे विधानसभा के बाहर होन इन्हों कोई चाहे कही जाए कि भाई तुसी कपल के शो के नहीं बैठे विधानसभा के विचों या प्रेस कॉन्फ्रेंस के विचों पर नवजोत सिंह सिद्धू का अंदाजे बयान जिहड़ा उही हुंदा उहदे विच उन्होंने किसी तरह की कोई तब्दीली नहीं लियांदी। बिल्कुल अमृतसर मास्टर तारा सिंह होरां दा 135वां जन्मदिन सूबा पद्धरी समागम के रूप में मनाया गया ते नवजोत सिंह सिद्धू उस समागम दे विच पहुंचे। जी हुण नवजोत सिंह सिद्धू मास्टर तारा सिंह होरां दे जन्मदिन के मौके के उत्ते पहुंचे जिहड़े अकाली दल के लीडर से ते सिद्धू ने छलणे सी अकाली जी उन्होंने मास्टर तारा सिंह का जिक्र करके कह दिता कि भाई पुराने अकाली तां बहुत चंगे सी अजकल उनके पले तक कख भी नहीं जी ते नाल दी नाल उन्होंने दो तीन उदाहरणां दित्तियां। वो कहते मास्टर तारा सिंह होरी स्कूल के प्रिंसीपल होंगे से रुपया तनखाह के रूप से मिलता से महीने का 150 150 के विचों कहते 135 रुपये स्कूल से खर्च कर देंगे से हर महीने से कोई विरला टावा ही लीडर जिहड़ा है इस वेले ऐसा होएगा जिहड़ा कि अपनी तनखाह का तकरीबन 80% पैसा अपने उत्ते वरतन की जगह के उत्ते किसी स्कूल के उत्ते खर्चता है किसी सड़क के उत्ते खर्चता है किसी लोग भलाई काम के उत्ते खर्चता है जी नाल दी नाल नवजोत सिंह सिद्धू ने भी कह दिता वो कहते कि श्रोमणी अकाली दल की लीडरशिप गलत राह से तुर पई है यह भी लापरवाही लीडरशिप की है कि 10 सालों के सरकार होने के बावजूद भी अकाली दल से बीजेपी वाले ने कदे मास्टर तारा सिंह का जन्मदिन नहीं मनाया। उन्हें यह भी कहा कि कोई सैमीनार तक अकाली दल के लीडर नहीं करा सके यह भी कह दिता कि मास्टर तारा सिंह जोड़े ने उन्हों की जीवन शैली से अं सिक्ख्या लवेंगे तो सूबा सरकार के कई फैसलों के उत्ते मास्टर तारा सिंह की जीवन शैली का प्रभाव भी नजर आएगा। अगली गल उन्होंने करती कहते लाल बहादुर शास्त्री वो फीएट कार ले ली कहते सारी उम्र किश्तां उतरिया बंदा जहान उतर गया जी समागम के उन्होंने यह भी कह दिता कहते मास्टर तारा सिंह होरां दा जिहड़ा जीवन है वो पंजाब के नवे सियासत में आने वाली जिहड़े चाहवान नौजवान ने उन्होंने हमेशा अपने अंग संग रखना चाहिए कुछ सीध लेनी चाहिए है। हुण इत्थे एक बीबी ने संबोधन किया बीबी का नाम से जसप्रीत कौर से मास्टर तारा सिंह होर जीवन के उत्ते पीएचडी कर रही है तो उनके टब्बर के संबंध रखती है जी। हुण बीबी जसप्रीत कौर ने जो अपना संबोधन किया उन्होंने नवजोत सिंह सिद्धू तो मंग करती कि सिद्धू साहब देखो मास्टर तारा सिंह के नाम उत्ते कोई यादगारी बना दो मास्टर तारा सिंह के नाम के उत्ते कोई चौक का ना किसी सड़क का ना ही रख दो। हुण पहला तो नवजोत सिंह सिद्धू ने कह दिता कि भाई देखते हैं सोचते हैं फिर वो कहते जे भाई चौक के बुट लगा ना रखना मैंने दसो कि रखना पर रख देने कहते मैं चाहना कोई वीडियो संस्था बने
या कोई जड़ी वड्डी विद्यक संस्था वैसे पहला तो चल रही है आप उस चल रही विद्यक संस्था का ना जरा मास्टर तारा सिंह होर ना रख दी है क्योंकि सारी उम्र सिक्ख्या संबंधित रहे सिक्ख्या संस्था उन्होंने सब तो वधिया चीज होएगी पर कांग्रेस के विधायक इंद्रबीर बुलारिया भी आए सुनील दत्ती भी आए संतोख सिंह भलाईवाना भी आए और हैरानी की गल अमन जी इतने यह रही कि सैमीनार के लोगों की गिनती काफी जी अकाली दल के नेता का जन्मदिन थी कांग्रेस की चर्चा रही कांग्रेस की चढ़ाई रही कि अकाली दल जोड़ा है वह इस मुद्दे के उत्ते पूरी तरह गैर हाजिर रहा इतों तक कि मास्टर तारा सिंह होर की परिवारिक मैंबर जी है बीबी वह बीबी श्रोमणी गुरुद्वारा प्रबंधक कमेटी च बहुत वे अहदे बीबी किरणजीत कौर उन्होंने भी इस समागम तो दूरी बना के रखी कि सारा जो मास्टर तारा सिंह होर का बचा परिवार है वो इस मौके के उत्ते श्रोमणी अकाली दल की थां कांग्रेस पार्टी के लीडर के बद नेड़े नेड़े हुंदा नजर आया जी बिल्कुल बसा की गल करदे आ पिछले दिनों दे विच काफी रौला रहा बाट साहब बसा दा बसा वालियां नूं चंगियां चोखियां भाजड़ा पईयां रहियां ते हुण पीआरटीसी ने निजी बसा नूं फिर चुनौती दित्ती है ये खबर है देखो अमन जी एदां जी आमदन थोड़ी भी होवे पर घर दा मुखिया चंगा होवे जी घर नूं चलाउण वाला घर दा मुखी चंगा होवे ते सारा कुछ ठीक ठाक चला लैंदा क्योंकि उन्हें परिवार के कुछ एक मैंबरों को समझा भी लेना होंगे तो किसी ना किसी तरीके ऐसी किरत भी कर लेनी होती है जिदे नाल कि लोगों को आर्थिक तौर पर उसकी तंगी का बहुता सीधे रूप में पता भी ना लगे टब्बर लोड़ां भी पूरियां हो जाण ते तरजीही सूची के जिहड़े काम लिखे गए ने वो काम भी जिहड़े वो मुकम्मल कर ले जाण जी हुण पंजाब की जिहड़ी सरकारी बस सेवा दो हिस्सों के वंडी हुई है एक पैंती रोडवेज जिहनूं आपां पीआरटीसी कहिंदे आ ते दूजी पंजाब रोडवेज जी हुण इह जिहड़ियां दो सरकारी बस कंपनियां ने उन्होंने पैरां सिर करन दा कोई ना कोई हीला वसीला कप्तान साहब की सरकार ने करना सी जी नवे एमडी बनाते मनजीत सिंह नारंग जी ते नाल उह पहला भी एक बार इस पीआरटीसी दे जिहड़े बहुत वड्डे अधिकारी रह चुके आ ते जदों पहला अधिकारी हुंदे सी ते उन्होंने पीआरटीसी चमकण लाती सी दिल्ली दे हवाई अड्डे दे लई भी कई तरह दीआं बसां जिहड़ियां उह शुरू कीतीआं सी जी जी हुण एक बारी फिर उसी तरह का मुद्दा सामने आ गया मनजीत सिंह नारंग नूं कैप्टन अमरिंदर सिंह होरां ने एक बार फिर पीआरटीसी का एमडी लाता साहब होरां ने सारा कुछ देख परख के कह दिता कि भाई आ लो पटियाले तो एक बस जिहड़ी है दिल्ली के हवाई अड्डे लई चलदी है जी आपां जलंधर के बस अड्डे तो एक जिहड़ी पहली ट्रायल के रूप में बस शुरू करते हैं जिहड़ी कि दिल्ली के हवाई अड्डे तक जाऊ जी हुण पहले दिन जलंधर तो बस चलती है इहनूं दो सवारियां मिलदियां बिल्कुल जिन्हों ने सीधा जलंधर तो एयरपोर्ट जाना होंगे बाकी दिल्ली के बस अड्डे दिया सी पर एक गल पक्की है कि जिदा जिदा इस गल का प्रचार होंदा जाएगा जिदा जिदा इस गल नूं अगे वधाया जाएगा लोगों के विच गल जाएगी यह बस पूरी तरह भर के चलन की पूरी पूरी संभावना सवेरे 5:20 से जलंधर तो चलनी है तो शाम को 5:30 से दिल्ली तो वापस जलंधर का रुख करना है जी हुण पहला कई तरह दियां बसां उस अड्डिया के उत्ते लाइया से पीआरटीसी ने सारिया भरिया जाब तो बाहर दिल्ली के हवाई अड्डे अमन जी उन्होंने एक भी बस जी है वो एक भी बस अगे पिछे नहीं सी होंगी फुल भर के जाती सी सवारियां सगों कई रह जांदियां सी आमदन उन्होंने चंगी कमाई शुरू की थी जी पर क्योंकि निजी बसा जड़िया ने वह दुगना तिगना किराया लेंदियां जी हुण 2600 रुपया जलंधर तो जो दिल्ली हवाई अड्डे जाना हो निजी बसा लेंदियां 1000 रुपया पीआरटीसी लेंदी है उहदे विच भी टैलीविजन लगे टैलीविजन इहदे लगे आ उह भी एसी है इह भी एसी है सीटां उहदियां भी कंफर्टेबल ने ते पीआरटीसी दियां भी कंफर्टेबल ने जी बड़ियां वधिया राहत भरियां बिल्कुल बहुत सारी लोगों नूं लगदा है कि भाई जी आपां इक ट्रिप दा 600 रुपया बचाउणा है तां फिर उह सरकारी बस सेवा दा लाभ क्यों ना लैण बहुत सारे प्रवासी पंजाबी जिन्हां ने आउण वाले समें दे विच इकल्लियां ने आउणा है उहनां दे लई इहदे ते चंगी बस सेवा कोई नहीं ते पिछले समें दे विच उहनां ने ठोक के वरतों भी कीती सी जी। उस वेले सब तो वड्डा सवाल अमन जी यह पैदा होंदा कि भाई जे बसा मुनाफे च जांदियां सी भरियां जांदियां सी सीटां खाली नहीं सी होंदियां तां बंद क्यों कीतियां जी हुण बंद इस करके कीतियां कि जिन्हां जिन्हां शहरां ते पीआरटीसी दी बस चलाई सी जिन्हां जिन्हां शहरां ते बस चलाउण तों बाद पैसा ते लाई इकट्ठा होण लग पिया सी उहनां शहरां तों निजी बस ऑपरेटरां दीआं हवाई अड्डे नूं जाण वालीआं बसां घट जाण लग पईआं जी घट जाकी जाणा होंदा आमदन घटण लग पई अगलिया ने जो पता कराया कि भाई आमदन क्यों कटी कहते जी तुहाडियां सरकारी बसा ने जिहड़ियां बहुतियां अपनियां सवारियां खिच्चियां लै जांदियां अगलिया ने मिनटों मिनटी हुक्म जारी किए हवाई अड्डे वाली चलन वाली पैपू दीआं बसा बंद
ਹੁਣ ਮਨਜੀਤ ਸਿੰਘ ਨਾਰੰਗ ਨੂੰ ਅਮਨ ਜੀ ਇੱਕ ਗੱਲ ਪੱਕੀ ਹੈ ਜੇ ਪਟਿਆਲੇ ਦਫ਼ਤਰ ਵਿੱਚ ਕੁਰਸੀ ਦਿੱਤੀ ਹੈ ਕੈਪਟਨ ਅਮਰਿੰਦਰ ਸਿੰਘ ਹੋਰੀ ਸਿਆਸੀ ਦਬਾਅ ਨਾ ਪਾਉਣ ਤੇ ਨਾ ਕਿਸੇ ਐਮਐਲਏ ਵਜ਼ੀਰ ਦਾ ਪੈਣ ਦੇਣ ਤੇ ਫਿਰ ਬੜੀ ਜਲਦੀ ਟੈਕਸੂ ਰੋਡਵੇਜ਼ ਜਿਹੜੀ ਹੈ ਉਹ ਪੰਜਾਬ ਚ ਪੈਰਾਂ ਸਿਰ ਹੋ ਸਕਦੀ ਹੈ ਤਨਖਾਹਾਂ ਤੇ ਪੈਨਸ਼ਨਾਂ ਵੀ ਨਿਕਲ ਸਕਦੀ ਹੈ ਤੇ ਇਹਦੇ ਨਾਲ ਕੁਝ ਇੱਕ ਹੋਰ ਮੁੱਦੇ ਜਿਹੜੇ ਨੇ ਉਹਨਾਂ ਮੁੱਦਿਆਂ ਦੇ ਉੱਤੇ ਵੀ ਚਰਚਾ ਜਿਹੜੀ ਕੀਤੀ ਜਾ ਸਕਦੀ ਹੈ ਕਿ ਭਾਈ ਜੇ ਹੁਣ ਟੈਕਸੂ ਰੋਡਵੇਜ਼ ਇੰਨੇ ਕੁ ਕੰਮ ਦੇ ਨਾਲ ਮੁਨਾਫੇ ਦੇ ਵਿੱਚ ਜਾ ਸਕਦੀ ਹੈ ਤਾਂ ਪਿਛਲੇ 15-20 ਸਾਲ ਜਿਹੜਾ ਲਗਾਤਾਰ ਘਾਟਾ ਪਿਆ ਇਹਦਾ ਮਤਲਬ ਹੈ ਕਿ ਸਿਆਸੀ ਤੌਰ ਤੇ ਨਲਾਇਕੀ ਦੇ ਕਰਕੇ ਪਿਆ ਜਾਂ ਫਿਰ ਜਾਣ ਬੁੱਝ ਕੇ ਸਰਕਾਰੀ ਬੱਸ ਸੇਵਾ ਜਿਹੜੀ ਹੈ ਉਹਨੂੰ ਖਤਮ ਕਰਨ ਦੀ ਕੋਸ਼ਿਸ਼ ਜਿਹੜੀ ਹੈ ਇਹਨਾਂ ਨਿੱਜੀ ਬੱਸ ਆਪਰੇਟਰਾਂ ਨੇ ਕੀਤੀ ਤੇ ਨਿੱਜੀ ਬੱਸ ਆਪਰੇਟਰਾਂ ਦੇ ਵਿੱਚੋਂ ਅਮਨ ਜੀ ਬਹੁਤੇ ਬੰਦੇ ਜਿਹੜੇ ਨੇ ਉਹ ਸਿਆਸੀ ਨੇ ਜੀ ਬਿਲਕੁਲ ਜੀ ਦੇਖਦੇ ਹਾਂ ਜੀ ਆਉਣ ਵਾਲੇ ਸਮੇਂ ਦੇ ਵਿੱਚ ਕਿੰਨਾ ਕੁ ਫਰਕ ਪੈਂਦਾ ਤੇ ਨਹਿਰੀ ਵਿਭਾਗ ਦੀ ਗੱਲ ਕਰੀਏ ਆਪਾਂ ਵਟਸਐਪ ਤੇ ਕਿਸਾਨ ਫਸੇ ਹੋਏ ਨੇ ਨਹਿਰੀ ਵਿਭਾਗ ਦੇ ਕਰਕੇ ਮੁਸ਼ਕਲਾਂ ਦੇ ਵਿੱਚ ਇਹ ਕੀ ਖਬਰ ਹੈ ਅਮਨ ਜੀ ਦੇਖੋ ਸਰਕਾਰ ਬਣਨ ਤੋਂ ਬਾਅਦ ਆਪਾਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਕੈਪਟਨ ਸਾਹਿਬ ਦੀ ਸਰਕਾਰ ਦਾ ਸਾਰਾ ਧਿਆਨ ਦੋ ਮੁੱਦਿਆਂ ਤੇ ਰਿਹਾ ਕਿਸਾਨਾਂ ਦੇ ਕਰਜ਼ੇ ਤੇ ਜਾਂ ਰੇਟਾਂ ਦੀਆਂ ਖੱਡਾਂ ਦੇ ਮੁੱਦੇ ਤੇ ਬਿਲਕੁਲ ਜੀ ਵਿਰੋਧੀ ਧਿਰਾਂ ਵੀ ਬਹੁਤ ਦੋਸ਼ ਲਾਉਂਦੀਆਂ ਰਹੀਆਂ ਇਸ ਕਰਕੇ ਹੁੰਦਾ ਵੀ ਹੈ ਸਰਕਾਰਾਂ ਨੂੰ ਕਿ ਭਾਈ ਆਪਾਂ ਇੰਨਾ ਕੁ ਕੰਮ ਜਿਹੜਾ ਉਹ ਕਰ ਲਈਏ ਜਿਹਦੇ ਨਾਲ ਸਰਕਾਰ ਮੁਸੀਬਤ ਦੇ ਵਿੱਚੋਂ ਬਾਹਰ ਨਿਕਲੇ ਜੀ ਪਰ ਹੁਣ ਇਹਨਾਂ ਦੋ ਮੁੱਦਿਆਂ ਤੋਂ ਇਲਾਵਾ ਕੁਝ ਇੱਕ ਹੋਰ ਮੁਸੀਬਤਾਂ ਜਿਹੜੀਆਂ ਨੇ ਉਹ ਪੰਜਾਬ ਦੇ ਲੋਕਾਂ ਦੇ ਵੱਲ ਭੱਜੀਆਂ ਅਮਨ ਜੀ ਆ ਰਹੀਆਂ ਤੇ ਸਰਕਾਰ ਹਾਲ ਦੀ ਘੜੀ ਲੱਗਦਾ ਕਿ ਬੇਧਿਆਨੀ ਹੈ ਧਰੇ ਬੈਠੀ ਹੋਈ ਹੈ ਉਸ ਮੁੱਦੇ ਦੇ ਉੱਤੇ ਬਹੁਤਾ ਜ਼ਿਆਦਾ ਜਿਹੜੀ ਹੈ ਉਹ ਸਰਕਾਰ ਧਿਆਨ ਨਹੀਂ ਦੇ ਰਹੀ ਜੀ ਹਫ਼ਤਾ ਕੁ ਪਹਿਲਾਂ ਪੰਜਾਬ ਦੇ ਵਿੱਚ ਮੀਂਹ ਪਏ ਸੀ ਤੇ ਹਫ਼ਤੇ ਕੁ ਬਾਅਦ ਹੁਣ ਦੋ ਦਿਨਾਂ ਬਾਅਦ ਵੀ ਹੋ ਸਕਦਾ ਬਰਸਾਤ ਪੰਜਾਬ ਦੇ ਵਿੱਚ ਸ਼ੁਰੂ ਹੋ ਜਾਵੇ ਜੀ ਪਰ ਬਰਸਾਤ ਦੇ ਵੇਲੇ ਟੁੱਟਦੀਆਂ ਨਹਿਰਾਂ ਤੇ ਟੁੱਟਦੇ ਰਜਵਾਹੇ ਜਿਹੜੇ ਨੇ ਉਹ ਸਭ ਤੋਂ ਵੱਡੀ ਮੁਸੀਬਤ ਬਣਨਗੇ ਪੰਜਾਬ ਦੇ ਕਿਸਾਨਾਂ ਦੇ ਲਈ ਜੀ ਕਿਉਂਕਿ ਇੱਕ ਵਾਰ ਫਿਰ ਨੁਕਸਾਨ ਤਾਂ ਜੇ ਰਜਵਾਹੇ ਤੇ ਨਹਿਰਾਂ ਟੁੱਟਦੀਆਂ ਕਿਸਾਨ ਦਾ ਹੋਣਾ ਕਿਉਂਕਿ ਨਾ ਤਾਂ ਸਰਕਾਰਾਂ ਨੇ ਸਮੇਂ ਸਿਰ ਇਹਨਾਂ ਦੀ ਸਫਾਈ ਕਰਾਈ ਹੈ ਕਈਆਂ ਦੇ ਕੰਢੇ ਟੁੱਟੇ ਹੋਏ ਨੇ ਨਾ ਉਹਨਾਂ ਦੀ ਮੁਰੰਮਤ ਕਰਾਈ ਗਈ ਹੈ ਇਸ ਕਰਕੇ ਕਿਤੇ ਨਾ ਕਿਤੇ ਖਤਰਾ ਬਣਿਆ ਹੋਇਆ ਕਿ ਐਤਕੀ ਵੀ ਪੰਜਾਬ ਦੇ ਕਿਸਾਨ ਨੂੰ ਜੇ ਚੰਗੀ ਬਰਸਾਤ ਲੱਗੀ ਜੇ ਚੰਗੇ ਨਹੀਂ ਪਏ ਤਾਂ ਫਿਰ ਕਿਤੇ ਨਾ ਕਿਤੇ ਨਹਿਰਾਂ ਤੇ ਰਜਵਾਹਿਆਂ ਦੇ ਟੁੱਟਣ ਕਰਕੇ ਨੁਕਸਾਨ ਦਾ ਸਾਹਮਣਾ ਕਰਨ ਲਈ ਤਿਆਰ ਹੋਣਾ ਚਾਹੀਦਾ ਜੀ 14,1500 ਕਿਲੋਮੀਟਰ ਲੰਬੀਆਂ ਨਹਿਰਾਂ ਨੇ ਪੰਜਾਬ ਸੂਬੇ ਦੇ ਵਿੱਚ 31 ਲੱਖ ਹੈਕਟੇਅਰ ਰਕਬਾ ਸਿੰਜਿਆ ਜਾਂਦਾ ਤੇ ਬੀਤੇ ਦਿਨੀ ਬਠਿੰਡਾ ਤੇ ਮੋਗਾ ਦੀਆਂ ਕਈ ਨਹਿਰਾਂ ਦੇ ਵਿੱਚ ਪਾੜ ਪੈਣ ਦੇ ਕਰਕੇ ਫਸਲ ਨੁਕਸਾਨੀ ਜਾ ਵੀ ਚੁੱਕੀ ਹੈ ਹਾਲਾਂਕਿ ਉਸ ਸਾਰੇ ਮਸਲੇ ਦੇ ਉੱਤੇ ਬਹੁਤ ਕੁਝ ਅਜੇ ਕਰਨ ਵਾਲਾ ਬਾਕੀ ਹੈ ਬਹੁਤ ਸਾਰੇ ਮੀਂਹ ਤਾਂ ਅਜੇ ਪੈਣੇ ਆ ਪ੍ਰੀ ਮਾਨਸੂਨ ਵਾਲਾ ਮਸਲਾ ਜਿਹੜਾ ਉਹ ਪੰਜਾਬ ਦੇ ਕਿਸਾਨਾਂ ਦੀਆਂ ਫਸਲਾਂ ਡੁੱਬ ਗਿਆ ਸੀ ਹੁਣ ਜਿੱਥੇ ਕਿਤੇ ਵੀ ਮੀਂਹ ਪੈ ਰਿਹਾ ਪਾਣੀ ਦਾ ਪੱਧਰ ਵੱਧ ਰਿਹਾ ਨਾਲ ਹੀ ਖਤਰਾ ਵਧੀ ਜਾਂਦਾ ਹੁਣ ਕਿੰਗਸ਼ਾ ਨਹਿਰ ਦੇ ਵਿੱਚ ਬੀਤੇ ਦਿਨੀ 2 ਵਾਰੀ ਪਾੜ ਪੈ ਗਿਆ ਜੀ ਕਿਉਂਕਿ ਵਰਿਆ ਤੋਂ ਸਫਾਈ ਨਹੀਂ ਹੋਈ ਪਾਣੀ ਦਾ ਵਹਾਅ ਰੁਕ ਜਾਂਦਾ ਪਾਣੀ ਫੁੱਲ ਸਪੀਡ ਦੇ ਵਿੱਚ ਅੱਗੇ ਨੂੰ ਨਹੀਂ ਜਾਂਦਾ ਪਿੱਛੋਂ ਆਈ ਜਾਂਦਾ ਫਿਰ ਕੰਢੇ ਨੂੰ ਤਾਂ ਟੁੱਟਣਾ ਹੀ ਟੁੱਟਣਾ ਬਹੁਤ ਸਾਰੇ ਰਜਵਾਹੇ ਐਸੇ ਨੇ ਅਮਨ ਜੀ ਜਿਨ੍ਹਾਂ ਦੀ ਦਹਾਕੇ ਤੋਂ ਸਫਾਈ ਨਹੀਂ ਹੋਈ ਨਾ ਮੁਰੰਮਤ ਹੋਈ ਤੇ ਕੱਚੇ ਰਜਵਾਹੇ ਇੱਕਦਮ ਪਾਣੀ ਦਾ ਦਬਾਅ ਸਹਿਣ ਦੇ ਲਈ ਹਾਲ ਦੀ ਘੜੀ ਬਿਲਕੁਲ ਵੀ ਤਿਆਰ ਨਜ਼ਰ ਨਹੀਂ ਆਉਂਦੇ ਜੀ ਤੇ ਜਦੋਂ ਪਾਣੀ ਦਾ ਦਬਾਅ ਜਿਹੜਾ ਉਹ ਕੱਚੇ ਜਿਹੜੇ ਰਜਵਾਹੇ ਨੇ ਉਹ ਸਹਿਣ ਨਹੀਂ ਕਰ ਸਕਣਗੇ ਤਾਂ ਇਹਦਾ ਮਤਲਬ ਹੈ ਕਿ ਕਿਤੇ ਨਾ ਕਿਤੇ ਉਹ ਜਿਹੜਾ ਪਾਣੀ ਹੈ ਰਾਹ ਦੇ ਵਿੱਚ ਟੁੱਟ ਜਾਣਾ ਕਿਸਾਨਾਂ ਦੀਆਂ ਫਸਲਾਂ ਨੇ ਜਦੋਂ ਲੋੜੋਂ ਵੱਧ ਪਾਣੀ ਮਿਲਣਾ ਤਾਂ ਫਿਰ ਨੁਕਸਾਨ ਹੈ ਤਾਂ ਕੰਮ ਜਾਣਾ ਹੀ ਜਾਣਾ ਬਿਲਕੁਲ ਇਹ ਵੀ ਨਾਲ ਨਾਲ ਬਹੁਤ ਸਾਰੇ ਕਿਸਾਨਾਂ ਨੇ ਇਹ ਵੀ ਕਿਹਾ ਕਿ ਬਹੁਤ ਸਾਰੇ ਰਜਵਾਹੇ ਇਸ ਕਰਕੇ ਵੀ ਅਮਨ ਜੀ ਸਕਦੇ ਨੇ ਕਿਉਂਕਿ ਉਹਨਾਂ ਰਜਵਾਹਿਆਂ ਦੇ ਵਿੱਚ ਜਿਹੜੀਆਂ ਬੱਟਾਂ ਨੇ ਉਹਨਾਂ ਚ ਚੂਹਿਆਂ ਨੇ ਖੁੱਡਾਂ ਬਣਾ ਲਈਆਂ ਜੀ ਮੇਰੇ ਵਿਭਾਗ ਦੇ ਕਰਮਚਾਰੀਆਂ ਨੇ ਸਮੇਂ ਸਿਰ ਦੇਖਿਆ ਹੀ ਨਹੀਂ ਕਈ ਜਗ੍ਹਾ ਦੇ ਉੱਤੇ ਤਾਂ ਇੰਨੀਆਂ ਇੰਨੀਆਂ ਖੁੱਡਾਂ ਬਣਾ ਦਿੱਤੀਆਂ ਕਿ ਉਹ ਰਜਵਾਹੇ ਦੀ ਜਿਹੜੀ ਕੰਧ ਹੈ ਜੇ ਆਪਾਂ ਬੰਨ ਕਹਿ ਲਈਏ ਜੀ ਪੂਰੇ ਤਰੀਕੇ ਦੇ ਨਾਲ ਖੋਖਲਾ ਕੀਤਾ ਹੋਇਆ ਖੱਡਾ ਕੀਤਾ ਹੋਇਆ ਜਿੱਦਾਂ ਹੀ ਬਰਸਾਤ ਦਾ ਬਹੁਤ ਵੱਡੀ ਮਾਤਰਾ ਦੇ ਵਿੱਚ ਪਾਣੀ ਆਉਣਾ ਤੇ ਰਜਵਾਹੇ ਨੇ ਟੁੱਟ ਜਾਣਾ ਜੀ ਪਿਛਲੀ ਸਰਕਾਰ ਦੇ ਵਿੱਚ ਦੋ ਸਿੰਚਾਈ ਮੰਤਰੀ ਸੀ ਜਨਮੇਜਾ ਸਿੰਘ ਸੇਖੋਂ ਸਾਹਿਬ ਵੀ ਰਹੇ ਤੇ ਸ਼ਰਨਜੀਤ ਢਿੱਲੋਂ ਵੀ ਰਹੇ ਜੀ ਦੋਵਾਂ ਦੇ ਬਾਰੇ ਮੰਨਿਆ ਜਾਂਦਾ ਕਿ ਇੱਕ ਨੇ ਲੁਧਿਆਣੇ ਤੇ ਦੂਜੇ ਨੇ ਫਿਰੋਜ਼ਪੁਰ ਜਾਣੀ ਕਿ ਆਪਣੇ ਜ਼ਿਲ੍ਹਿਆਂ ਦੇ ਵਿੱਚ ਹੀ ਨਹਿਰਾਂ ਦੀ ਕੁਝ ਹਿੱਸੇ ਦੀ ਮੁਰੰਮਤ ਕਰਾਈ ਹੈ ਬਾਕੀ ਸਾਰੇ ਪੰਜਾਬ ਦੀਆਂ ਨਹਿਰਾਂ ਮੁਰੰਮਤ ਹੋ ਰਿਕਦੀਆਂ ਜੀ ਹੁਣ ਪਿਛਲੇ ਦਿਨਾਂ ਦੇ ਵਿੱਚ ਲਗਾਤਾਰ ਹੀ ਗੱਲਾਂ ਬਾਤਾਂ ਚੱਲਦੀਆਂ ਆਈਆਂ ਸੀ ਕਿ ਭਾਈ ਇਹ ਜਿਹੜਾ ਸਾਰਾ ਮਸਲਾ ਉਹ ਠੀਕ ਕਰਨਾ ਚਾਹੀਦਾ ਨਹਿਰਾਂ ਟੁੱਟ ਜਾਣੀਆਂ ਹੁਣ ਕੈਪਟਨ ਸਾਹਿਬ ਦੀ ਸਰਕਾਰ ਦੇ ਵਿੱਚ ਸਿੰਚਾਈ ਮੰਤਰੀ ਰਾਣਾ ਗੁਰਜੀਤ ਸਿੰਘ ਨੇ ਉਹਨੇ ਸਿੱਧੇ ਤੌਰ ਤੇ ਦੋਸ਼ ਲਾਤਾ ਜੀ ਉਹ ਕਹਿੰਦੇ ਕਿ ਭਾਈ ਪਿਛਲੀ ਬਾਦਲ ਸਾਹਿਬ ਦੀ ਸਰਕਾਰ ਨੇ 10 ਸਾਲਾਂ ਦੇ ਵਿੱਚ ਨਹਿਰਾਂ ਨੂੰ ਰਜਵਾਹਿਆਂ ਨੂੰ ਸਾਫ਼ ਕਰਾਉਣ ਦੀ ਜ਼ਹਿਮਤ ਹੀ ਨਹੀਂ ਕੀਤੀ ਉਹਨਾਂ ਨੇ ਕੋਸ਼ਿਸ਼ ਹੀ ਨਹੀਂ ਕੀਤੀ
जो कोशिश नहीं की तो साढ़े सामने टारगेट बहुत बड़ा है। पैसा तो ना कहते असी वक्रा रख लिया तो बड़ी जल्दी अपना जो उधरले पासे काम कर शुरू कर देना जी। पर इनी गल पक्की है जे अमन जी अज भी पंजाब राणा गुरजीत सिंह होरी पंजाब दिया जिहड़ियां इह नहरां ने जिहड़े रजवाहे ने उन्हां दी मरम्मत दा जां उहदी साफ सफाई का काम शुरू कर लैण तां दो तीन महीने तो पहला नहीं मुक्कण लगा। ते जे दो तीन महीने लग जाए तो इहदा मतलब है कि ऐसी की बरसात जिहड़ी है वो पंजाब के किसान नूं कितें ना कितें संकट दे विच ही गुजारनी पएगी जी। हुण हालात इत्थे तक हो चुके ने कि कुछ एक दिनों दिन बरसात जो रजवाहे टुट लग पे तो जो पूरी बरसात हुई तो काम चलूगा किमें। हम पिछले वरे सरहद नहर के भी पाड़ पिया, मैता रजवाहे भी पाड़ पिया, तलवंडी साबो तीन रजवाहे टुटे, महमा सरजा के रजवाहा टुटिया, फूलकलां भी रजवाहा टुटिया, साईनगर के भी टुटिया। कुल मिला के अमन जी हालात इस गल के वल सानू नजरसानी करने के लिए मजबूर कर रहे हैं कि भाई पंजाब के किसानों दी फसल डूबण तो बाद उन्हें मुआवजा देने का उन्ना लाभ नहीं, जिन्ना लाभ पंजाब के किसान नूं राहत देने के लिए पहले ही नहरां ते रजवाहियां दीआं वट्टां पक्कीआं करदा, जिन्ना पंजाब के रजवाहे ते नहरां नूं पहले साफ सफाई करदा तां जो फ्लोट विच पानी जाए, कितें भी इन्नी मात्रा दे विच पानी आवे ना कि उहदे नाल बंध टुटण तक का जिहड़ा उह खतरा पैदा हो जाए। तो वेखदे हां कि आने वाले दिनों के पंजाब के जिहड़े सिंचाई मंत्री साहब ने किन्नी क गंभीरता दे नाल इस मुद्दे नूं लैंदे ने ते नाल दी नाल पंजाब के किसान जिहड़े ने समय सिर सिंचाई विभाग ने इस तरह दी घटनावां दे बारे सूचना दिंदे कदों कोई जी। ते भट्ट साहब ईद का मौका, ईद का दिन है ते मलेरकोटला शहर जिहड़ा उहनूं जिला बनाउण दीआं गल्लां हो रहीआं ने। देखो अमन जी बहुत सारे जिले पंजाब दे विच बने जी, जिथे जिथे जिला बनाया गया उहदा कारण इह घट रहा है कि लोकां नूं उत्थे राहत देनी है जी, लोकां दी चरोकनी मंग पूरी करनी है। सगो इस तरह के बहुत सारे जिलों के जिहड़े ऐलान किए गए थे उन्हां दा मकसद कितने ना कितने सियासी नजर आउंदा जी। भावे जिला पठानकोट बनाया, उहदे तों बाद भावे बरनाला बनाया, होर कई जिलों का जिक्र किया जा सकता है जी। सारे जो सारे जिले जो बना दिए गए तो उन्होंने मकसद सियासी से, कई बार वोटा लेने से पहले भी सियासतदान कह देंगे कि जो तुम सानू वोटा पातिया मैं एमएलए बन गया, एमएलए तो मंत्री बन गया, मंत्री के नाल नाल हो सकता कि मुख्यमंत्री की कुर्सी मिल जाए, दस करने की की लक्ष्य जी। इदा दिन गलां बातें जो हो जाए अगले कहें कि भाई लिया लिया की है तुम सानू जिला बना दो, अगले वादा करके आ जाते भाई जिला तो वटता ही समझो जी। हुण मलेरकोटले नूं भी जिला बनाउण दा वादा कैप्टन अमरिंदर सिंह होरां ने पंजाब दी विधानसभा चोण दा प्रचार करदिआं कीता सी ते अज ईद दे मौके ते कैप्टन साहब आप कहिंदे जी, पर अपनी पार्टी वल्लों दो मंत्री भेजे, एक वित्त मंत्री मनप्रीत सिंह बादल ते दूजे जिहड़े इस वेले स्थानक सरकारां बारे मंत्री ने, जिहड़े सैर सपाटा ते सभ्याचारक विभाग दे मंत्री ने नवजोत सिंह सिद्धू, दोवां ने फिर बारी बारी भाषण दित्ता, लोकी कूल के रख दित्ते, भाषण दिता भी इन्हें सुचजे ढंग के नाल उन्होंने कि लोगों नूं लगा सी कि भाई मंत्री मिले तो सानू अज मिले ने असली हालात इथों तक भी जिहड़े ओह पैदा होए कि मनप्रीत सिंह बादल ने ऐलान कर दिता कि आने वाले दिनों के असी बरनाले दे वांग हुण मलेरकोटले नूं जिहड़ा ओह जिला बना रहे हैं, मलेरकोटले नूं जदों जिला बनावांगे तां कहिंदे सारियां सुख सहूलतां जिहड़ियां तुसीं बहुत दूर जा के मानदे हो तुहानूं मलेरकोटले दे विच ही मिलणगीआं जी। इत्थों तक कि उहनां ने मलेरकोटले दे विकास दे लई 1 करोड़ रुपये की जिहड़ी ओह ग्रांट देण दा भी ऐलान कर दिता, 1 करोड़ की ग्रांट देण दा। हुण जदों 1 करोड़ की ग्रांट दे देणी है उहनूं कहिंदे तां बहुत वड्डीआं, पर करोड़ रुपये दा बणूगा की, किन्नीआं सड़कां, किन्ने पुल ते किन्ना की कुछ बणन वाला जी। ਇਹਦੇ ਨਾਲ ਨਾਲ 3 ਕਰੋੜ ਰੁਪਈਆ ਕਹਿੰਦੇ ਉਰਦੂ ਦੀ ਜਿਹੜੀ ਸਾਹਿਤ ਅਕੈਡਮੀ ਅਸੀਂ ਉਹਦੇ ਲਈ ਵੀ ਦੇਣ ਜਾ ਰਹੇ ਹਾਂ। ਨਵਜੋਤ ਸਿੰਘ ਸਿੱਧੂ ਕਿਹੜੇ ਘੱਟ ਸੀ, ਕਹਿੰਦੇ ਰੁਪਈਆ 50 ਲੱਖ ਮੈਂ ਆਪਣੇ ਕੋਟੇ ਦੇ ਵਿੱਚੋਂ ਦਿੰਦਾ। ਸੋ ਕੁੱਲ ਮਿਲਾ ਕੇ ਜੇ ਕੈਪਟਨ ਅਮਰਿੰਦਰ ਸਿੰਘ ਹੋਰਾਂ ਨੇ ਆਪਣੇ ਪ੍ਰਤੀਨਿਧਾਂ ਦੇ ਰੂਪ ਦੇ ਵਿੱਚ ਜੇ ਇਹਨਾਂ ਦੋ ਕੈਬਨਿਟ ਮੰਤਰੀਆਂ ਨੂੰ ਮਲੇਰਕੋਟਲੇ ਭੇਜਿਆ ਸੀ ਤਾਂ ਇਹਨਾਂ ਦੋਵਾਂ ਮੰਤਰੀਆਂ ਨੇ ਈਦ ਦੇ ਮੌਕੇ ਦੇ ਉੱਤੇ ਮਲੇਰਕੋਟਲੇ ਦੇ ਲੋਕਾਂ ਨੂੰ ਇਹ ਸਾਰੇ ਐਲਾਨ ਕਰਕੇ ਜਿਹੜਾ ਉਹ ਖੁਸ਼ ਕਰ ਦਿੱਤਾ। ਉਹ ਵੇਖਦੇ ਆ ਕਿ ਇਹ ਸਾਰੇ ਜਿਹੜੇ ਵਾਅਦੇ ਅੱਜ ਕੀਤੇ ਗਏ ਨੇ ਈਦ ਦੇ ਮੌਕੇ ਦੇ ਉੱਤੇ ਉਹਨਾਂ ਨੂੰ ਅਮਲੀ ਜਾਮਾ ਪਹਿਨਾਉਣ ਦੇ ਵਿੱਚ ਕਿੰਨੀ ਕੁ ਜਲਦੀ ਕਾਮਯਾਬੀ ਜਿਹੜੀ ਹਾਸਲ ਕੀਤੀ ਜਾਂਦੀ ਹੈ। ਤੇ ਮਨਪ੍ਰੀਤ ਬਾਦਲ ਨੇ ਇਹ ਵੀ ਕਹਿ ਦਿੱਤਾ ਇਹਦੇ ਵਾਅਦਾ ਮਲੇਰਕੋਟਲੇ ਦੇ ਲੋਕੋ ਤੁਹਾਡੇ ਨਾਲ ਮੈਡੀਕਲ ਕਾਲਜ ਬਣਾਉਣ ਦਾ ਵੀ ਕੀਤਾ ਸੀ, ਭੁੱਲੇ ਅਸੀਂ ਹੈਗੇ, ਇੰਤਜ਼ਾਰ ਕਰੋ, ਉਹ ਵੀ ਬਣਾ ਕੇ ਛੱਡਾਂਗੇ ਜੀ।
ਬਿਲਕੁਲ ਜੀ, ਦੇਖਦੇ ਆ ਕਦੋਂ ਵਾਅਦੇ ਵਫਾ ਹੁੰਦੇ ਆ ਤੇ ਕਦੋਂ ਇਹ ਗੱਲਬਾਤ ਪੂਰੀ ਸਿਰੇ ਚੜਦੀ ਆ। ਜੰਮੂ ਕਸ਼ਮੀਰ ਦਾ ਤੇ ਪੰਜਾਬੀ ਭਾਸ਼ਾ ਦਾ ਕੀ ਮਸਲਾ ਵਾਟ ਸਾਹਿਬ? ਅਮਨ ਜੀ, ਵੈਸੇ ਤਾਂ ਪੰਜਾਬੀ ਭਾਸ਼ਾ ਨੂੰ ਬਹੁਤ ਸਾਰੀਆਂ ਸਮੱਸਿਆਵਾਂ ਦਾ ਸਾਹਮਣਾ ਸਾਡੇ ਪੰਜਾਬ ਚ ਹੀ ਕਰਨਾ ਪੈ ਜਾਂਦਾ। ਸਾਡੇ ਕੋਲ ਅਜੇ ਬਹੁਤ ਸਾਰੇ ਸਕੂਲਾਂ ਚ ਪੰਜਾਬੀ ਭਾਸ਼ਾ ਬੋਲਣ ਤੇ ਜਿਹੜੀ ਪਾਬੰਦੀ ਲੱਗੀ ਹੈ ਉਹੀ ਨੀ ਹਟਾ ਹੋਈ। ਬਿਲਕੁਲ, ਇਸ ਕਰਕੇ ਜਦੋਂ ਪਾਬੰਦੀਆਂ ਨੀ ਹਟਾ ਹੁੰਦੀਆਂ ਤਾਂ ਸਾਨੂੰ ਵੈਸੇ ਬਾਹਰਲੇ ਸੂਬਿਆਂ ਦੇ ਵਿੱਚ ਬਹੁਤੀ ਗੱਲ ਕਰਨ ਦਾ ਉਹਨਾਂ ਲੀਡਰਾਂ ਵਰਕਰਾਂ ਨੂੰ ਹੱਕ ਕੋਈ ਨੀ ਹੁੰਦਾ, ਪਰ ਕਰੀ ਜਾਂਦੇ ਨੇ ਇੱਥੇ ਆਪੋ ਆਪਣਾ ਕਾਲਾ ਕੱਟਾ ਹੁੰਦੇ ਦੇ ਵਿੱਚ ਇਹਨਾਂ ਦਾ ਗੁਆਚਿਆ ਹੋਇਆ ਲੱਭੀ ਜਾਂਦੇ ਨੇ। ਹੁਣ ਜੰਮੂ ਕਸ਼ਮੀਰ ਦੇ ਵਿੱਚ ਹਾਲਾਤ ਵੀ ਬਣੇ ਹੋਏ ਨੇ ਕਿਉਂਕਿ ਸਰਕਾਰ ਦੇ ਸਿੱਖਿਆ ਵਿਭਾਗ ਨੇ ਫੈਸਲਾ ਕਰਤਾ ਕਿ ਪੰਜਾਬੀ ਭਾਸ਼ਾ ਅਸੀਂ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਾਉਂਦੇ ਸੀ, ਉਹ ਪੰਜਾਬੀ ਭਾਸ਼ਾ ਜਿਹੜੀ ਹੈ ਅਸੀਂ ਉਹ ਨਹੀਂ ਪੜ੍ਹਾਵਾਂਗੇ। ਸਾਡੇ ਕੋਲ ਉੱਥੇ ਬੋਧੀ ਭਾਸ਼ਾ ਪੜ੍ਹਾਉਣ ਨੂੰ ਹੈਗੀ ਹੈ, ਡੋਗਰੀ ਭਾਸ਼ਾ, ਕਈ ਭਾਸ਼ਾਵਾਂ ਪੜ੍ਹਾਉਣੀਆਂ। ਉੱਥੋਂ ਦੇ ਸਿੱਖਾਂ ਨੇ ਉੱਥੋਂ ਦੇ ਪੰਜਾਬੀਆਂ ਨੇ ਇਤਰਾਜ਼ ਕੀਤਾ ਕਿ ਮਾੜੀ ਗੱਲ ਹੈ ਜੀ, ਇਹ ਨਹੀਂ ਸਾਡੇ ਬੱਚੇ ਇੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਨੇ ਪੜ੍ਹਦੇ ਨੇ ਤਾਂ ਮਾਂ ਬੋਲੀ ਤੋਂ ਵਾਂਝੇ ਹੋ ਜਾਣਗੇ। ਜੀ, ਜੰਮੂ ਕਸ਼ਮੀਰ ਦੀ ਸਰਕਾਰ ਗੱਲ ਨਹੀਂ ਸੀ ਸੁਣਦੀ, ਉਹਨਾਂ ਨੇ ਪੰਜਾਬ ਦੀਆਂ ਸੰਸਥਾਵਾਂ ਦੇ ਨਾਲ ਸੰਪਰਕ ਕੀਤਾ। ਪੰਜਾਬ ਦੇ ਵਿੱਚੋਂ ਇੱਕ ਪਾਸੇ ਤਾਂ ਜਿਹੜੇ ਸਿੰਘ ਸਾਹਿਬ ਗਿਆਨੀ ਗੁਰਬਚਨ ਸਿੰਘ ਹੋਰੀ ਨੇ, ਉਹ ਕਹਿੰਦੇ ਚਿੱਠੀ ਮੈਂ ਵੀ ਲਿਖੂੰਗਾ ਜੰਮੂ ਕਸ਼ਮੀਰ ਦੇ ਮੁੱਖ ਮੰਤਰੀ ਨੂੰ। ਜੀ, ਦੂਜੇ ਪਾਸੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬਡੂੰਗਰ ਸਾਹਿਬ ਕਹਿੰਦੇ ਕਿ ਮੈਂ ਵੀ ਚਿੱਠੀ ਲਿਖਦਾ ਕਿਉਂਕਿ ਬੱਸ ਦੇ ਚਾਹ ਤੇ ਮਿਲ ਕੇ ਗਿਆ ਸੀ ਕਿ ਤੁਸੀਂ ਵੀ ਕੁਝ ਕਰੋ। ਜੀ, ਤੀਸਰੇ ਪਾਸੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਲੇ ਕਹਿੰਦੇ ਕਿ ਅਸੀਂ ਵੀ ਚਿੱਠੀ ਲਿਖਦੇ ਹਾਂ। ਸਾਰੀਆਂ ਗੱਲਾਂ ਠੀਕ ਨੇ, ਚਿੱਠੀ ਲਿਖਣੀ ਚਾਹੀਦੀ ਹੈ। ਜੇ ਕਿਸੇ ਸੂਬੇ ਦੇ ਵਿੱਚ ਪੰਜਾਬੀ ਭਾਸ਼ਾ ਦੇ ਨਾਲ ਧੱਕਾ ਹੁੰਦਾ ਹੈ ਉਹਨੂੰ ਬਚਾਉਣਾ ਚਾਹੀਦਾ, ਪਰ ਸਵਾਲ ਇਹ ਵੀ ਪੈਦਾ ਹੁੰਦਾ ਕਿ ਕੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ ਸਾਹਿਬ ਨੂੰ ਪੰਜਾਬ ਦੇ ਸਕੂਲਾਂ ਦੇ ਵਿੱਚ ਪੰਜਾਬੀ ਭਾਸ਼ਾ ਦੇ ਹਾਲਾਤ ਕਿੱਦਾਂ ਦੇ ਨੇ ਉਹਦਾ ਚੇਤਾ? ਜਦੋਂ ਬਡੂੰਗਰ ਸਾਹਿਬ ਪ੍ਰਧਾਨ ਬਣੇ ਨੇ ਉਹਨਾਂ ਦੀ ਆਪਣੀ ਪਾਰਟੀ ਅਕਾਲੀ ਦਲ ਦੀ ਸਰਕਾਰ ਸੀ, ਜਿਸ ਅਕਾਲੀ ਦਲ ਦੇ ਧਰਨੇ ਪ੍ਰਦਰਸ਼ਨਾਂ ਦੇ ਵਿੱਚ ਸ਼ਾਮਿਲ ਹੁੰਦੇ ਨੇ, ਜੇ ਉਹਨਾਂ ਨੂੰ ਯਾਦ ਹੈ ਕਿ ਉਸ ਅਕਾਲੀ ਸਰਕਾਰ ਦੇ ਸਮੇਂ ਵੀ ਪੰਜਾਬ ਦੇ ਸਰਕਾਰੀ ਸਕੂਲਾਂ ਦੇ ਵਿੱਚ ਪੰਜਾਬੀ ਭਾਸ਼ਾ ਦੀਆਂ ਅਧਿਆਪਕਾਂ ਦੀਆਂ ਕਿੰਨੀਆਂ ਅਸਾਮੀਆਂ ਖਾਲੀ ਸੀ। ਇਹ ਵੀ ਨਾਲ ਨਾਲ ਕੀ ਬਡੂੰਗਰ ਸਾਹਿਬ ਅੱਜ ਦੀ ਤਰੀਕ ਦੇ ਵਿੱਚ ਜਾਣਦੇ ਨੇ ਕਿ ਪੰਜਾਬ ਦੇ ਕਿੰਨੇ ਪ੍ਰਾਈਵੇਟ ਸਕੂਲ ਨੇ ਜਿਹੜੇ ਪੰਜਾਬ ਸੂਬੇ ਦੇ ਵਿੱਚ ਹੁੰਦਿਆਂ ਹੁੰਦਿਆਂ ਵੀ ਬੱਚਿਆਂ ਨੂੰ ਅੱਜ ਪਨਿਸ਼ਮੈਂਟ ਦਿੰਦੇ ਆ, ਉਹਨਾਂ ਨੂੰ ਜੁਰਮਾਨਾ ਲਾਉਂਦੇ ਆ, ਉਹਨਾਂ ਨੂੰ ਸਜ਼ਾਵਾਂ ਦਿੰਦੇ ਆ? ਜੀ ਭਾਈ, ਤੁਸੀਂ ਪੰਜਾਬੀ ਭਾਸ਼ਾ ਚ ਗੱਲ ਕੀਤੀ ਤਾਂ ਕੀਤੀ ਕਿਵੇਂ? ਬਿਲਕੁਲ, ਜੇ ਕੋਈ ਬੱਚਾ ਉਹਨਾਂ ਪ੍ਰਾਈਵੇਟ ਸਕੂਲਾਂ ਦੇ ਵਿੱਚ ਬੋਲੇ ਪੰਜਾਬੀ ਭਾਸ਼ਾ ਚ, ਇਉਂ ਸਮਝਿਆ ਜਾਂਦਾ ਕਿ ਭਾਈ ਜਿਵੇਂ ਉਹਨੇ ਕਤਲ ਕਰਨ ਜਿੱਦਾਂ ਗੁਨਾਹ ਕਰ ਦਿੱਤਾ ਹੋਵੇ। ਜੀ ਠੀਕ ਹੈ, ਤੁਸੀਂ ਜੰਮੂ ਕਸ਼ਮੀਰ ਸੂਬੇ ਦੇ ਪੰਜਾਬੀਆਂ ਦੀ ਬਾਹ ਫੜੀ, ਠੀਕ ਹੈ ਤੁਸੀਂ ਜੰਮੂ ਕਸ਼ਮੀਰ ਸੂਬੇ ਦੇ ਸਿੱਖਾਂ ਦੀ ਬਾਹ ਫੜਦੇ ਹੋ, ਪਰ ਕਿਤੇ ਨਾ ਕਿਤੇ ਪੀੜੀ ਥੱਲੇ ਸੋਟਾ ਫੇਰਨ ਵਾਲੀ ਗੱਲ, ਦੀਵੇ ਥੱਲੇ ਹਨੇਰਾ ਹੋਣ ਵਾਲੀ ਜਿਹੜੀ ਗੱਲ ਹੈ, ਉਧਰਲੇ ਪਾਸੇ ਨੂੰ ਧਿਆਨ ਬਡੂੰਗਰ ਸਾਹਿਬ ਵੀ ਦੇਣ, ਸਾਡੇ ਜਥੇਦਾਰ ਸਾਹਿਬ ਵੀ ਦੇਣ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਲੇ ਵੀ ਦੇਣ, ਅਕਾਲੀ ਵੀ ਉੱਥੇ ਜਾਣ ਨੂੰ ਕਰਦੇ ਨੇ ਜੰਮੂ ਕਸ਼ਮੀਰ ਦੇ ਵਿੱਚ, ਕਿ ਭਾਈ ਅਸੀਂ ਪੰਜਾਬੀ ਭਾਸ਼ਾ ਦੇ ਨਾਲ ਧੱਕਾ ਬਰਦਾਸ਼ਤ ਨਹੀਂ ਕਰਨਾ, ਅਸੀਂ ਉੱਥੇ ਜਾ ਕੇ ਗੱਲਾਂ ਬਾਤਾਂ ਕਰਾਂਗੇ। ਉਹ ਸਾਰੀਆਂ ਚੀਜ਼ਾਂ ਠੀਕ ਨੇ, ਪਰ ਕਿਤੇ ਨਾ ਕਿਤੇ ਪੰਜਾਬ 'ਚ ਜੋ ਕੁਝ ਹੋ ਰਿਹਾ ਧਿਆਨ ਉਹ ਵੀ ਰੱਖਣਾ ਚਾਹੀਦਾ। ਸਾਡਾ ਆਪਣਾ ਘਰ ਮਜ਼ਬੂਤ ਹੋਏਗਾ, ਅਸੀਂ ਗੁਆਂਢੀ ਨੂੰ ਵੀ ਮੱਤ ਦੇਣ ਵਾਲੇ ਬਣਾਂਗੇ, ਪਰ ਜੇ ਅਸੀਂ ਗੁਆਂਢੀ ਨੂੰ ਆਖੀ ਜਾਈਏ ਕਿ ਭੈਣੇ ਤੇਰੇ ਘਰ ਦੇ ਵਿੱਚ ਖਲਾਰਾ ਕਿੰਨਾ ਪਿਆ, ਤੇ ਗੁਆਂਢਣ ਕਈ ਵਾਰੀ ਮੰਦ ਮੰਦ ਮੁਸਕਰਾਉਣ ਲੱਗ ਪੈਂਦੀ ਹੈ ਕਿ ਭਾਈ ਇਹਨੇ ਤਾਂ 15 ਦਿਨ ਹੋ ਗਏ, ਇਹਨੇ ਝਾੜੂ ਆਪਣੇ ਵਿਹੜੇ ਦੇ ਵਿੱਚ ਵੀ ਨਹੀਂ ਫੇਰਿਆ, ਤੇ ਸਲਾਹਾਂ ਮੈਨੂੰ ਦੇਈ ਜਾਂਦੀ ਹੈ। ਬਿਲਕੁਲ ਜੀ, ਪੰਥਕ ਧਿਰਾਂ ਦੀ ਗੱਲ ਕਰਦੇ ਆ ਤੇ ਫਿਰ ਸਰਗਰਮ ਹੋ ਗਈਆਂ ਨੇ ਵਾਟ ਸਾਹਿਬ ਪੰਥਕ ਧਿਰਾਂ, ਕਿਉਂਕਿ ਕਦੀ ਕਦੀ ਇਹਨਾਂ ਦੇ ਵਿੱਚ ਵੀ ਜਿਹੜਾ ਰੋਹ ਉਭਰਦਾ, ਕਦੀ ਕਦੀ ਆਪਣੀ ਗੱਲ ਜਿਹੜੀ ਆ ਬਹੁਤ ਜੋਸ਼ੋ ਖਰੋਸ਼ ਦੇ ਨਾਲ ਕਰਦੇ ਆ, ਹੁਣ ਕਿਹੜੀ ਗੱਲ ਤੇ ਸਰਗਰਮ ਹੋ ਰਹੇ ਨੇ? ਅਮਨ ਜੀ, ਦੋ ਮਸਲੇ ਬੜੇ ਮਹੱਤਵਪੂਰਨ ਨੇ। ਜੀ, ਇੱਕ ਮਸਲਾ ਵਿਧਾਨ ਸਭਾ ਲਈ ਪੱਗ ਦਾ। ਜੀ, ਦੂਸਰਾ ਮਸਲਾ ਗੁਰਦੁਆਰਾ ਸੁਧਾਰ ਲਹਿਰ ਦਾ। ਜੀ, ਆਮ ਲੋਕਾਂ ਦੇ ਲਈ, ਆਮ ਸਿੱਖ ਸੰਗਤ ਦੇ ਲਈ ਮਸਲੇ ਮਹੱਤਵਪੂਰਨ ਹੋਣ ਨਾ ਹੋਣ, ਪੰਥਕ ਧਿਰਾਂ ਨੂੰ ਲੱਗਦਾ ਕਿ ਭਾਈ ਇਹ ਦੋ ਮੁੱਦੇ ਨੇ ਜਿਹਨਾਂ ਮੁੱਦਿਆਂ ਦੇ ਉੱਤੇ ਆਪਾਂ ਸਰਗਰਮੀ ਕਰੀਏ ਤਾਂ ਪੰਜਾਬ ਦੇ ਲੋਕਾਂ ਦਾ, ਸਿੱਖ ਸੰਗਤ ਦਾ ਧਿਆਨ ਕਿਤੇ ਨਾ ਕਿਤੇ ਖਿੱਚ ਸਕਦੇ ਹਾਂ। ਅਜੇ ਤੱਕ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਜਿਹੜੀ ਪੱਗ ਵਾਲੀ ਘਟਨਾ ਹੋਈ ਹੈ, ਉਸ ਘਟਨਾ ਤੋਂ ਬਾਅਦ ਕਿਸੇ ਵੀ ਲੀਡਰ ਨੇ, ਕਿਸੇ ਵੀ ਵਿਅਕਤੀ ਵਿਸ਼ੇਸ਼ ਨੇ ਸਰਬੱਤ ਖਾਲਸਾ ਦੇ ਵਿੱਚ ਥਾਪੇ ਦਾ ਜਿਹੜੇ ਜਥੇਦਾਰ ਸੀ ਉਹਨਾਂ ਦੇ ਕੋਲ ਪਹੁੰਚ ਕਰਕੇ ਇਹ ਨਹੀਂ ਕਿਹਾ ਕਿ ਭਾਈ ਇਨਸਾਫ ਦਿਓ, ਕਾਰਵਾਈ ਕਰੋ। ਜੀ, ਪਰ ਭਾਈ ਧਿਆਨ ਸਿੰਘ ਮੰਡ ਜਿਹੜੇ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਨੇ, ਉਹਨਾਂ ਨੇ ਕਹਿ ਦਿੱਤਾ ਕਿ ਵਿਧਾਨ ਸਭਾ ਦੇ ਵਿੱਚ ਪੱਗ ਉਛੜੀ ਹੈ, ਸਪੀਕਰ ਦੀ ਜ਼ਿੰਮੇਵਾਰੀ ਸੀ ਕਿ ਉਸ ਸਾਰੇ ਮਸਲੇ ਨੂੰ ਆਪਣੇ ਕੰਟਰੋਲ ਦੇ ਵਿੱਚ ਲੈਂਦਾ, ਪਰ ਕਹਿੰਦੇ ਸਪੀਕਰ ਸਾਹਿਬ ਨੇ ਕੰਟਰੋਲ ਨਹੀਂ ਕੀਤਾ, ਇਸ ਕਰਕੇ ਰਾਣਾ ਕੇਪੀ ਸਿੰਘ ਹੋਰਾਂ ਦੇ ਉੱਤੇ ਅਸੀਂ ਕਾਰਵਾਈ ਕਰਾਂਗੇ ਪੰਥਕ ਮਰਿਆਦਾ ਦੇ ਅਨੁਸਾਰ ਕਿ ਭਾਈ ਪੱਗ ਜੇ ਵਿਧਾਨ ਸਭਾ ਦੇ ਵਿੱਚ ਰੁੜੀ ਹੈ ਤਾਂ ਰੁੜੀ ਕਿਉਂ, ਤੁਸੀਂ ਆ ਕੇ ਆਪਣਾ ਸਪਸ਼ਟੀਕਰਨ ਦਿਓ। ਇਸ ਮੁੱਦੇ ਦੇ ਉੱਤੇ ਸਰਗਰਮੀ ਹੋ ਜਾਣੀ ਆਉਣ ਵਾਲੇ ਦਿਨਾਂ, ਸਪੀਕਰ ਸਾਹਿਬ ਆਉਣ ਨਾ ਆਉਣ, ਪਰ ਇਹਨਾਂ ਗੱਲ ਅਮਨ ਜੀ ਜ਼ਰੂਰ ਹੈ ਕਿ ਇਹਦੇ ਨਾਲ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਦੂਸਰੇ ਜਥੇਦਾਰ ਗਿਆਨੀ ਗੁਰਬਚਨ ਸਿੰਘ ਹੋਰ ਆਪਣੇ ਦਬਾਅ ਜ਼ਰੂਰ ਪਏਗਾ, ਕਿਉਂਕਿ ਉਹਨਾਂ ਨੂੰ ਤਾਂ ਆਮ ਆਦਮੀ ਪਾਰਟੀ ਵਾਲੇ ਜਾ ਕੇ ਮੰਗ ਪੱਤਰ ਦੇ ਕੇ ਆਏ ਤੇ ਭਾਈ ਤੁਸੀਂ ਕਾਰਵਾਈ ਕਰੋ ਕੈਪਟਨ ਅਮਰਿੰਦਰ ਸਿੰਘ ਤੇ ਸਪੀਕਰ ਤੇ ਕਾਂਗਰਸ ਦੇ ਸਿੱਖ ਵਿਧਾਇਕਾਂ ਤੇ ਮੰਤਰੀਆਂ ਦੇ ਉੱਤੇ। ਜੀ, ਪਹਿਲਾਂ ਕਾਰਵਾਈ
ਇਹ ਜਿਹੜੀਆਂ ਪੰਥਕ ਜਥੇਬੰਦੀਆਂ ਨੇ, ਖਾਸ ਤੌਰ ਦੇ ਉੱਤੇ ਥਾਪੇ ਗਏ ਜਥੇਦਾਰ ਨੇ, ਉਹਨਾਂ ਨੇ ਗੁਰਦੁਆਰਾ ਸੁਧਾਰ ਲਹਿਰ ਸ਼ੁਰੂ ਕੀਤੀ ਹੋਈ ਹੈ ਜੀ। ਗੁਰਦੁਆਰਾ ਸੁਧਾਰ ਲਹਿਰ ਦੇ ਤਹਿਤ ਉਹਨਾਂ ਨੇ ਇੱਕ ਇੱਕ ਜ਼ਿਲ੍ਹੇ ਦੇ ਵਿੱਚ ਜਾ ਕੇ ਉੱਥੋਂ ਦੇ ਜਿਹੜੇ ਗ੍ਰੰਥੀ ਸਿੰਘ ਨੇ ਉਹਨਾਂ ਦੇ ਨਾਲ ਗੱਲਾਂ ਬਾਤਾਂ ਸ਼ੁਰੂ ਕੀਤੀਆਂ ਕਿ ਭਾਈ ਆਪਾਂ ਗੁਰੂ ਘਰਾਂ ਨੂੰ ਚੰਗੇ ਤਰੀਕੇ ਦੇ ਨਾਲ ਪ੍ਰਬੰਧ ਕਿਵੇਂ ਦੇ ਸਕਦੇ ਹਾਂ, ਗੁਰੂ ਘਰਾਂ ਦੇ ਵਿੱਚ ਜਿਹੜੀਆਂ ਅੱਜ ਪ੍ਰਬੰਧਕੀ ਪੱਖ ਤੋਂ ਨਿਘਾਰ ਵਾਲੀਆਂ ਚੀਜ਼ਾਂ ਆ ਗਈਆਂ, ਉਹਨਾਂ ਨਿਘਾਰਾਂ ਨੂੰ ਆਪਾਂ ਦੂਰ ਕਰੀਏ ਤਾਂ ਕਰੀਏ ਕਿਵੇਂ। ਤਿੰਨ ਕੁ ਜ਼ਿਲ੍ਹਿਆਂ ਦੇ ਵਿੱਚ ਮੀਟਿੰਗਾਂ ਜਿਹੜੀਆਂ ਭਾਈ ਧਿਆਨ ਸਿੰਘ ਮੰਡ, ਭਾਈ ਬਲਜੀਤ ਸਿੰਘ ਦਾਦੂਵਾਲ ਤੇ ਅਮਰੀਕ ਸਿੰਘ ਅਜਨਾਲਾ ਸਾਹਿਬ ਕਰ ਚੁੱਕੇ ਨੇ, ਤੇ ਉਹਨਾਂ ਸਾਰੇ ਮਸਲਿਆਂ ਦੇ ਉੱਤੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਸਿੱਖ ਸੰਗਤਾਂ ਜਿਹੜੀਆਂ ਇਹਨਾਂ ਪੰਥਕ ਜਥੇਬੰਦੀਆਂ ਦਾ ਸਾਥ ਕਿੰਨਾ ਚ ਦਿੰਦੀਆਂ, ਇਹਨਾਂ ਪੰਥਕ ਜਥੇਬੰਦੀਆਂ ਨੂੰ ਜਿਹੜਾ ਉਹ ਹੱਥੀ ਸ਼ਾਵਾਂ ਕਿੰਨੀਆਂ ਕਰਦੀਆਂ, ਇਹਦੇ ਉੱਤੇ ਨਿਰਭਰ ਕਰੇਗਾ ਕਿ ਇਹਨਾਂ ਦੋਵਾਂ ਮੁੱਦਿਆਂ ਦੇ ਉੱਤੇ ਪੰਥਕ ਜਥੇਬੰਦੀ ਦੀਆਂ ਸਰਗਰਮੀਆਂ ਜਿਹੜੀਆਂ ਜਥੇਬੰਦੀਆਂ ਦੀਆਂ ਉਹ ਆਉਣ ਵਾਲੇ ਸਮੇਂ ਦੇ ਵਿੱਚ ਪ੍ਰਭਾਵਸ਼ਾਲੀ ਕਿੰਨੀਆਂ ਖੁੱਲਦੀਆਂ। ਪਰ ਕੁੱਲ ਮਿਲਾ ਕੇ ਇਹ ਸਾਰੇ ਦਾ ਸਾਰਾ ਮਸਲਾ ਸੰਭਾਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਦੇ ਨਾਲ ਅਵੰਜੀ ਜੁੜਿਆ ਹੋਇਆ। ਉਹ ਚੋਣਾਂ ਕਦੋਂ ਹੁੰਦੀਆਂ ਇਹ ਤਾਂ ਪਤਾ ਨਹੀਂ, ਪਰ ਆਪੋ ਆਪਣਾ ਘਰ ਮਜ਼ਬੂਤ ਕਰਨ ਦੀਆਂ ਕੋਸ਼ਿਸ਼ਾਂ ਸਿਖਰਾਂ ਤੇ ਨੇ ਜੀ। ਬਿਲਕੁਲ ਜੀ, ਤੇ ਬਾਠ ਸਾਹਿਬ ਅੱਜ ਮੈਂ ਸਾਡੇ ਸਰੋਤਿਆਂ ਨੂੰ ਵੀ ਦੱਸਣਾ ਚਾਹੁੰਦੀ ਹਾਂ ਕਿ ਬਾਠ ਸਾਹਿਬ ਸਵਾਲ ਜਵਾਬ ਜਿਹੜੇ ਉਹ ਸਾਡੇ ਨਾਲ ਨਹੀਂ ਕਰ ਸਕਦੇ, ਮਸਰੂਫ ਨੇ। ਲਾਸਟ ਜਾਂਦਿਆਂ ਜਾਂਦਿਆਂ ਬਾਠ ਸਾਹਿਬ ਸਾਡੇ ਸਰੋਤਿਆਂ ਦੇ ਲਈ ਹੋਰ ਕੀ ਅਪਡੇਟ ਹੈ ਉਹ ਜ਼ਰੂਰ ਤੁਸੀਂ ਸਾਡੇ ਨਾਲ ਸਾਂਝੀ ਕਰਕੇ ਜਾਓ। ਅਮਨ ਜੀ, ਮੈਂ ਇੰਨੀ ਗੱਲ ਦੱਸ ਦਿੰਦਾ ਕਿ ਪੰਜਾਬ ਦੇ ਵਿੱਚ ਪਿਛਲੇ 2 ਦਿਨਾਂ ਤੋਂ ਗਰਮੀ ਕਾਫੀ ਹੈ ਜੀ, ਤੇ ਗਰਮੀ ਦੇ ਕਰਕੇ ਕਈ ਤਰ੍ਹਾਂ ਦੀਆਂ ਮੁਸੀਬਤਾਂ ਜਿਹੜੀਆਂ ਉਹ ਲੋਕਾਂ ਦੇ ਸਾਹਮਣੇ ਨੇ। ਅੱਜ ਬਹੁਤ ਸਾਰੇ ਹਸਪਤਾਲਾਂ ਦੇ ਵਿੱਚ ਉਹ ਲੋਕ ਆਏ ਨੇ ਜਿਨ੍ਹਾਂ ਨੂੰ ਗਰਮੀ ਦੇ ਕਰਕੇ ਕਈ ਤਰ੍ਹਾਂ ਦੇ ਵਾਇਰਲ ਹੋ ਗਏ ਜਾਂ ਹੋਰ ਸਮੱਸਿਆਵਾਂ ਨੇ। ਹੁਣ ਉਹਨਾਂ ਦੇ ਲਈ ਚੰਗੀ ਖਬਰ ਇਹ ਹੈ ਕਿ ਕੱਲ ਤੋਂ ਜਿਹੜਾ ਉਹ ਮੀਂਹ ਪੈਣ ਦੇ ਆਸਾਰ ਨੇ, ਬਰਸਾਤਾਂ ਸ਼ੁਰੂ ਹੋਣ ਦੇ ਆਸਾਰ ਨੇ, ਪਰ ਇਹਦੇ ਬਾਵਜੂਦ ਵੀ ਇਸ ਗਰਮੀ ਦੇ ਕਰਕੇ ਬਹੁਤ ਸਾਰੇ ਕਿਸਾਨਾਂ ਦੀ ਜਿਹੜੀ ਸਬਜ਼ੀ ਹੈ ਉਹਨੂੰ ਨੁਕਸਾਨ ਪੁੱਜਿਆ। ਕਈ ਹੋਰ ਤਰ੍ਹਾਂ ਦੀਆਂ ਜਿਹੜੀਆਂ ਫਸਲਾਂ ਨੇ, ਖਾਸ ਤੌਰ ਤੇ ਜਿਹੜੇ ਫੁੱਲਾਂ ਦੀ ਕਾਸ਼ਤ ਕਰਦੇ ਆ ਉਹਨਾਂ ਦੇ ਵਿੱਚੋਂ ਵੀ ਕਈ ਨੁਕਸਾਨੇ ਗਏ ਨੇ। ਤੇ ਕੱਲ ਤੋਂ ਜਦੋਂ ਬਰਸਾਤਾਂ ਹੋਣੀਆਂ, 4 ਦਿਨ ਲਗਾਤਾਰ ਮੀਂਹ ਪੈਣਾ ਹੈ, ਤਾਂ ਜਿਨ੍ਹਾਂ ਨੇ ਮੱਕੀ ਬੀਜੀ ਹੋਈ ਹੈ, ਜਿਨ੍ਹਾਂ ਦਾ ਮਾੜਾ ਮੋਟਾ ਆਲੂ ਦਾ ਧੰਦਾ, ਉਹਨਾਂ ਨੂੰ ਨੁਕਸਾਨ ਹੋਣ ਦੀ ਸੰਭਾਵਨਾ ਹੈ। ਕੁੱਲ ਮਿਲਾ ਕੇ ਪੰਜਾਬ ਦੇ ਵਿੱਚ ਚੰਗੀ ਬਰਸਾਤ ਜਿਹੜੀ ਆ ਉਹ ਐਤਕੀ ਹੋਏਗੀ, ਭਾਵੇਂ ਮਾੜੇ ਮੋਟੇ ਨੁਕਸਾਨ ਵੀ ਹੋਣਗੇ, ਪਰ ਇਹਦੇ ਨਾਲ ਨਾਲ ਕਿਤੇ ਨਾ ਕਿਤੇ ਇਸ ਗੱਲ ਦੀ ਲੋੜ ਜਿਹੜੀ ਉਹ ਜ਼ਰੂਰ ਮਹਿਸੂਸ ਹੋ ਰਹੀ ਹੈ ਕਿ ਜੇ ਕੁਦਰਤ ਸਾਡੇ ਨਾਲ ਇਨਸਾਫ ਕਰਦੀ ਹੈ, ਕੁਦਰਤ ਸਾਡੇ ਉੱਤੇ ਮਿਹਰਬਾਨ ਹੈ ਕਿ ਆਪਾਂ ਚੰਗਾ ਮੀਂਹ ਪਵਾ ਦੇਣਾ, ਪੰਜਾਬ ਨੂੰ ਸਰਸਾਰ ਕਰ ਦੇਣਾ, ਕਿ ਆਉਣ ਵਾਲੇ ਸਮੇਂ ਦੇ ਵਿੱਚ ਕਹਿੰਦੇ ਅਸੀਂ ਇੰਨੇ ਕੁ ਜੋਗੇ ਵੀ ਜ਼ਰੂਰ ਹੋਈਏ ਕਿ ਉਸ ਕੁਦਰਤ ਤੋਂ ਵਰਸਦੇ ਪਾਣੀ ਨੂੰ ਅਸੀਂ ਧਰਤੀ ਦੇ ਵਿੱਚ ਇਸ ਤਰੀਕੇ ਦੇ ਨਾਲ ਪਾਉਣ ਦੇ ਵਿੱਚ ਕਾਮਯਾਬ ਹੋ ਜਾਈਏ ਜਿਹਦੇ ਨਾਲ ਕਿ ਵਾਟਰ ਰੀਚਾਰਜ ਦੀ ਸਾਡੀ ਸਮਰੱਥਾ ਦੇ ਵਿੱਚ ਵਾਧਾ ਹੋ ਜੀ। ਬਾਠ ਸਾਹਿਬ ਬਹੁਤ ਬਹੁਤ ਮਿਹਰਬਾਨੀ, ਪਰ ਮੈਂ ਸਾਡੇ ਸਰੋਤਿਆਂ ਨੂੰ, ਬੇਸ਼ੱਕ ਮੈਨੂੰ ਨਹੀਂ ਪਤਾ ਕਿ ਤੁਹਾਨੂੰ ਕਿਵੇਂ ਲੱਗੇ ਕਿ ਮੈਂ ਕਹਿ ਰਹੀ ਹਾਂ, ਪਰ ਬਾਠ ਸਾਹਿਬ ਮੈਂ ਜ਼ਰੂਰ ਸਾਡੇ ਸਰੋਤਿਆਂ ਨੂੰ ਵੀ ਦੱਸਣਾ ਚਾਹੁੰਦੀ ਹਾਂ ਕਿ ਬਾਠ ਸਾਹਿਬ ਅੱਜ ਬਹੁਤ ਮਸਰੂਫ ਨੇ ਤੇ ਬੜੀ ਜ਼ਿਆਦਾ ਵੱਡੀ ਜਿਹੜੀ ਕਈ ਵਾਰੀ ਬੰਦੇ ਦੇ ਉੱਤੇ ਕੋਈ ਗੱਲ ਵੀ ਆ ਜਾਂਦੀ ਹੈ, ਮੁਸ਼ਕਲ ਵੀ ਹੋ ਜਾਂਦੀ ਹੈ, ਤੇ ਫਿਰ ਵੀ ਸਾਡੇ ਨਾਲ ਨੇ, ਤੁਹਾਡੇ ਨਾਲ ਨੇ, ਸਪੈਸ਼ਲੀ ਆਪਣੇ ਕੰਮ ਪ੍ਰਤੀ ਇਹਨਾਂ ਦਾ ਸਮਰਪਣ ਜਿਹੜਾ, ਮੈਂ ਸਲਿਊਟ ਕਰਦੀ ਹਾਂ ਬਾਠ ਸਾਹਿਬ ਤੁਹਾਡੇ ਕੰਮ ਨੂੰ, ਤੇ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਤੁਹਾਡਾ ਸਾਡੇ ਨਾਲ ਜੁੜਨ ਨੂੰ ਤੇ ਆਪਣਾ ਸਮਾਂ ਦੇਣ ਦੇ ਲਈ। ਸ਼ੁਕਰੀਆ ਜੀ ਅਮਨ ਜੀ, ਸਭ ਤੋਂ ਵੱਡੀ ਗੱਲ ਹੈ ਕਿ ਰੇਡੀਓ ਚੰਨ ਪ੍ਰਦੇਸੀ ਦੀ ਆਪਣੀ ਸਾਰੀ ਟੀਮ ਤੇ ਸਾਡੀ ਜਿਹੜੀ ਮਾਣਯੋਗ ਮੈਨੇਜਮੈਂਟ ਹੈ, ਕਿਉਂਕਿ ਪਰਿਵਾਰ ਵਰਗਾ ਰਿਸ਼ਤਾ ਹੈ ਤੇ ਉਹਦੇ ਤੋਂ ਇਲਾਵਾ ਕਈ ਵਾਰੀ ਪਰਿਵਾਰ ਦੀਆਂ ਸਮੱਸਿਆਵਾਂ ਬਹੁਤ ਵੱਡੀਆਂ ਹੁੰਦੀਆਂ, ਪਰ ਜਦੋਂ ਆਪਾਂ ਰੇਡੀਓ ਚੰਨ ਪ੍ਰਦੇਸੀ ਦੇ ਸਾਰੇ ਸਰੋਤਿਆਂ ਨੂੰ ਵੀ ਆਪਣਾ ਪਰਿਵਾਰ ਮੰਨ ਕੇ ਚੱਲਦੇ ਹਾਂ ਤੇ ਜ਼ਿੰਮੇਵਾਰੀਆਂ ਜੇ ਬਰਾਬਰ ਨਿਭਾਈਏ ਤਾਂ ਫਿਰ ਸੰਤੁਸ਼ਟੀ ਵੱਧ ਹੁੰਦੀ ਹੈ ਜੀ। ਬਿਲਕੁਲ ਜੀ, ਤੇ ਬਹੁਤ ਸਾਰੀਆਂ ਸ਼ੁਭਕਾਮਨਾਵਾਂ ਬਾਠ ਸਾਹਿਬ ਤੁਹਾਨੂੰ, ਤੇ ਇਜਾਜ਼ਤ ਹੁਣ ਤੁਹਾਨੂੰ ਦਿੰਦੇ ਹਾਂ ਜੀ ਜਾਣ ਦੀ, ਬਹੁਤ ਬਹੁਤ ਮਿਹਰਬਾਨੀ ਜੀ, ਧੰਨਵਾਦ। ਸ਼ੁਕਰੀਆ, ਧੰਨਵਾਦ ਜੀ, ਸਤਿ ਸ੍ਰੀ ਅਕਾਲ ਜੀ। ਦੋਸਤੋ, ਬਾਠ ਸਾਹਿਬ ਜੁੜੇ ਸੀ ਸਾਡੇ ਨਾਲ ਇਸ ਪ੍ਰੋਗਰਾਮ ਦੇ ਨਾਲ ਖਬਰਾਂ ਲੈ ਕੇ, ਤੇ ਹੁਣ ਅਗਲਾ ਸਿਲਸਿਲਾ ਵੀ ਦੋਸਤੋ ਚੱਲਦਾ ਰਹੇਗਾ। ਇਸੇ ਤਰ੍ਹਾਂ ਫੋਨ ਕਾਲ ਦੋਸਤੋ ਤੁਸੀਂ ਕਰ ਸਕਦੇ ਹੋ, ਸਾਡੇ ਫੋਨ ਨੰਬਰਾਂ ਤੇ ਫੋਨ ਲਾਈਨਾਂ ਖੁੱਲੀਆਂ ਨੇ ਜੀ ਤੁਹਾਡੇ ਲਈ, ਤੇ ਗੱਲਬਾਤ ਦਾ ਸਿਲਸਿਲਾ ਦੋਸਤੋ ਚੱਲਦਾ ਰਹੇਗਾ। ਇਸੇ ਤਰ੍ਹਾਂ ਛੋਟੀ ਜਿਹੀ ਲੈਂਦੇ ਹਾਂ ਜੀ ਬ੍ਰੇਕ, ਤੇ ਬ੍ਰੇਕ ਤੋਂ ਬਾਅਦ ਫਿਰ ਹਾਜ਼ਰ ਹੁੰਦੇ ਹਾਂ ਤੁਹਾਡਾ ਪ੍ਰੋਗਰਾਮ ਲੈ ਕੇ ਸਿੱਧੂ ਲਾਈਵ।